शिमारू के नए वीडियोस के लिए सब्सक्राइब कीजिए और बेल आइकन को दबाना न भूलें। हॉस्पिटल के सामने खड़े होकर फूफू कर रहे हैं। बीबी बीमार है, अंदर है। क्या हुआ भाभी को? वही औरतों वाली बीमारी। औरतों वाली बीमारी? खर्चा इतना। सिगरेट कितने की? 10 रुपए की। 10 रुपए की? और जेब में कितनी पड़ी? एक और है। मरने के लिए तेरे पास पैसे हैं, लेकिन बीवी को मौत से बचाने के लिए पैसे नहीं है। क्या बक रहा है? ये देख, मौत लिखी है इस पे, मौत। और ये सैनिटरी पैड पे जिंदगी। हसमत, 2 सिगरेट के पैसे से भाभी को ऐसी खतरनाक बीमारी जो महावरी के वक्त गंदा कपड़ा इस्तेमाल करने से हो सकती है, उससे बचा सकता है। और सिगरेट ना पीने से अपने आप को भी खतरनाक बीमारी से बचा सकता है। यानी कि मौत के पैसे से 2 जिंदगी खरीद सकता है तू, एक अपनी और एक अपनी बीवी की। सोच अब हंस। हीरोगिरी, ये पीने में नहीं है, ये देने में। Thank you.
ये ज्यादा अच्छी होती नहीं। सुन लो ये सच कड़वा है, मगर दोस्तों के बिना लाइफ चलती नहीं, चलती नहीं, चलती नहीं। हो इसमें लॉस दुनिया के लिए, अपने लिए तो भाई प्रॉफिट है। साथ न छोड़ेंगे यारों का हम, गंदी वाली लग गई हैबिट है। छोटी बातें सारी है, सच्ची अपनी यारी है, बस एक यही गलवा जलाए मलाई पर रहे। दोस्ती के साइड इफेक्ट्स, दोस्ती के साइड इफेक्ट्स, दोस्ती के साइड इफेक्ट्स, चल साइड में रह दे। दोस्ती के साइड इफेक्ट्स, चल साइड में रह दे। चल तेनू मैं स्कूल तक छड़ दिनी हां। झांसी है ना, तू झांसी की रहनी है जो इन्हें स्टाइल मार रही है।
चल कंटीन च थोड़ा सीनियर जूनियर नाल भी परिचित हो जाने आ, चल ता चल पाई एदे विच इन्नी सोचण वाली केड़ी गल आ, चल मला लेने कुंडली, चल चला जा, चल चल बाल दी दुकान तेल लागे आएगा जल सरो कृत कुमारी केड़ी कुमारी ओ कृत कुमारी जानी के एलोवेरा जिन्हू एलो जेल दे नाम नाल भी जानिया जांदा है ए बूटा ता देसी दवाइयां च भी वरत्या जांदा है ते एदी उत्पत्ति ओ देसी पीड़िया दी दुकान बंद हो जा चुप कर हाथ जोड़दा तेरे अगे पैर पैना मैं प्रभु सॉरी सॉरी हाँ जी ता देवी जी सोने ता बड़े हो तुसी कोई बॉयफ्रेंड शॉयफ्रेंड ता होगा ही ना पुत्री भैया ता बहुत बड़ी बेइंसाफी है गलत गल सुंदरता वेस्ट हो रही है तेरी राम मिलाए जोड़ी एक चंपू ते एक गोरी चल इन्हें प्रपोज कर चल फिर थोड़ा चेंज कर बैठूगा भी यही ते प्रपोज भी यही करूंगा वाह क्या बात है चलो शुरू स्टार्ट कोई हैंडसम मुंडा नहीं है कि हुण वी साडे कोल तां आही है इहदे नाल ही काम चलाओ ओ भाईओ आ झांसी दी राणी नाल भी मिल लो बिना तलवार दी धार है इहदे च वाह किहनूं चाक के लिआ तूं इत्थे बई एक्सक्यूज मी तू जानदी वी है कौन है कि मंगल ग्रह तो आया होना तां इसे धरती दा ही आ तेरी देखा भाई मैं कंटीन च सीनियर आंदी बैंड बजा के रखती भाई बैंड बजा के देख देख ओही ने ओए यार ये लोग ने ना हां हां भाई ओही ने जिन्होंने कुट्टिया सी यार सच्ची यार तुसी लोगों ने तो मरवाता सी यार मतलब जमे आपदे आप नु तुसी बाले 30 मार खा समझदे हो पहले ही दिन सीनियरा नाल पंगे कौन लैंदा हैं मरवाता ना ओ बल्ले तेरे तेरी ओथे भी बस होई पई सी तेरी इत्थे भी बस होई पई आ डॉक्टर रखिया होना पक्का तू दवाई लैण नू की आ ओए शक्लो ता बुद्धू लगदा है तू नाम की है तेरा मेरा ना गौरव गौरव यादव ओह गौरव यादव मुजफ्फरनगर हाँ ओ भरावा मेनू नहीं पछाणिया ओ तेरी हर बॉल दे उत्ते सिक्स मारदा सी मैं रणवीर ठाकुर कैच फड़िया ना हुन तू अंदर ग्राउंड चा ते देख फिर मैं तेरे किद्दा छक्के छड़ाना रणवीर ओ रणवीर किवें भाई ओ मैं ठीक है तू दस किवें
मैं भी ठीक हूँ यार। गौरव यादव? हाँ। रणवीर ठाकुर? दोनों? तू कौन? ओए कमीने, मैं सृष्टि चौधरी हूँ। सृष्टि बच्चे फिर पागल बना गए मेनू। ड्राइवर अंकल स्पीड थोड़ी फास्ट रखो, असि अगे निकलना है। कोई नहीं यार, मैं अपने पापा नु कह के इस तो भी वधिया साइकिल दवा दूंगा। सृष्टि, सृष्टि, ओह यार यार सृष्टि। एक मिनट एक मिनट एक मिनट, हुन तू आए ना कह दी भी तू अवनी त्रिपाठी है प्लीज है। हुन हां ता हां ओही तो बोला कि ना। ओ गॉड। ओए मेरी बैटिंग दा की होया, जदो देखो मेनू फील्डिंग करा देंदे हो। तू ते बैटिंग शक्ल देखी अपनी, पहले बैट फड़ना सीख ते ले। ओ रणवीर, सृष्टि, अवनी, ए नहीं हो सकदा। इट्स इम्पॉसिबल। हो सकदा है? ओ यार मैं तो यकीन ही नहीं हो रहा। ए की हो रहा है, मेनू तो कुछ समझ ही नहीं आ रहा। तेनू आना भी नहीं, थोनू सब नू तो पता भी नहीं होना ना कि पापा नाल की हादसा होया सी। फर्जी मार्कशीट स्कैंडल, साडा तो समझो सब बर्बाद हो गया। दुनिया धोखा दे के भी सही बन गई, ते मेरे पापा ईमानदार होके भी गुनाहगार। पापा मेरे हीरो ही नहीं सी, बेस्ट बड़ी भी सी। मैं जदों भी स्कूल तो घर आउंदी सी, हमेशा उन्हां नू वरांडे विच आराम दे नाल अखबार पढ़दे देखदी सी। पर उस दिन साडे वरांडे विच लोकां दी भीड़ जमा सी, एक अजीब जिहा सन्नाटा सी। सब दियां अखां मेरे ते सी, ते मैनू कुछ समझ नहीं सी आ रहा। मामला तो एकदम साफ आ जी पानी दी तरह। तुहाडे पति ने पुलिस ते पब्लिक तो बचण लई सुसाइड कर लिया, नहीं तां सच दा सामना किवें करदे? सही कहा तुसी सर, ये सच दा सामना नहीं कर सके। ए सुसाइड नहीं, मर्डर है। मर्डर? ये हुण किहड़ा नवा ड्रामा? ड्रामा तां तुसी लोकां ने बना रखिया है। इन्हां ने ट्रस्टी साहब दे मुंडे नूं रंगे हाथी नकल करते फड़िया सी ना, तां फिर पेपर लीक होण दा इल्जाम इन्हां ते क्यों लगाया गया? ਬੱਚਿਆਂ ਨੂੰ ਤਾਂ ਬੜੇ ਨਸੀਤਾ ਦੰਦਾ ਹੁੰਦਾ ਸੀ, ਹੁਣ ਆਪ ਦੇ ਕੀ ਭੈਣੇ, ਇਹੋ ਜਿਹੇ ਲੋਕ ਜ਼ਿੰਦਗੀ ਭਰ ਰਿਸ਼ਵਤ ਦੀ ਕਮਾਈ ਖਾਂਦੇ ਨੇ।
सारा कुछ समझ आ रहा है। तुसी ना अपनी रेपुटेशन बचाउन दे लई ट्रस्टी साहब ते तुसी सारे लोकां ने इन्हां नूं बुरी तरह फसाया, इन्हां नूं गलत साबित किया, ते फिर इन्हां ने एडा वड्डा कदम चुक लिया क्योंकि वह बहुत ही खुददार आदमी सन। इन्ना वड्डा इल्जाम अपने सिर ते नहीं ले पाए हो। ए मर्डर है, मर्डर किता है तुसी लोकां ने इन्हां दा मर्डर किता। ना ना ती, तेनू मजबूत होना पड़ेगा, तू कमजोर नहीं पै सकती। मिट्टी दे घड़े ते परिवार दी कीमत सिर्फ बनाउण वाले नूं पता हुंदी आ, तोड़न वाले नूं नहीं। पर मैं उन्हां कुछ क कुड़ियां विचों आ जिन्हां ने उस घड़े नूं चक्किया वी ते उस नूं तोड़िया वी। उस दिन तो बाद मैनूं पता ही नहीं चलिया कदों मैं पापा तो दूर ते माँ दे इन्ने करीब आ गई कि मम्मी ही मेरी हिम्मत बन गई। ਹੁਣੇ ਮੁਹੱਲੇ ਵਾਲੇ ਸਾਨੂੰ ਚੈਨ ਨਾਲ ਜਿਉਣ ਨਹੀਂ ਦੇਣਗੇ। ਰੋਜ਼ ਦੇ ਤਾਨੇ ਸੁਣਨ ਨਾਲ ਤਾਂ ਚੰਗਾ ਕਿ ਅਸੀਂ ਇਹ ਸ਼ਹਿਰ ਹੀ ਛੱਡ ਕੇ ਚਲੇ ਜਾਈਏ। ਪਰ ਮਾਂ, ਮੇਰੇ ਦੋਸਤ ਛੁੱਟ ਜਾਣਗੇ, ਮੈਂ ਉਹਨਾਂ ਤੋਂ ਬਗੈਰ ਕਿਵੇਂ ਰਹੂੰਗੀ? ਦੋਸਤ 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 ਦੇ ਬਿਨਾਂ ਕੁਛ ਦਿਖਾਈ ਨਹੀਂ ਦਿੰਦਾ। ਇੱਥੇ ਤੇਰੇ ਪਾਪਾ ਨਹੀਂ ਰਹੇ, ਉਹਦੀ ਫਿਕਰ ਨਹੀਂ ਹੈ। ਰੋਜ਼ ਮਾਂ ਤਾਨੇ ਸੁਣ ਕੇ ਮਰ ਜਾਵੇ ਉਦੋਂ ਚੈਨ ਆਵੇਗਾ ਤੈਨੂੰ। ਇੱਕ ਲਾਸਟ ਟਾਈਮ ਤਾਂ ਮਿਲ ਲੈਣ ਦੋ। ਮੈਂ ਕਿਹਾ ਨਾ ਬਹਿਸ ਨਾ ਕਰ, ਅਸੀਂ ਹੁਣੇ ਗਾਜ਼ੀਆਬਾਦ ਜਾ ਰਹੇ ਹਾਂ, ਚੱਲ। ਲੋਕਾਂ ਦੀਆਂ ਬੁਰਾਈਆਂ ਦਾ ਸਾਹਮਣਾ ਕਰਨ ਲਈ ਮੇਰੀ ਉਮਰ ਬਹੁਤ ਘੱਟ ਸੀ ਤੇ ਮੰਮੀ ਦਾ ਹੌਸਲਾ ਉਹ ਇਹ ਸਭ ਕੁਝ ਫੇਸ ਨਹੀਂ ਸੀ ਕਰ ਸਕਦੇ। ਯਾਰ ਪਾਪਾ ਦੀ ਮੌਤ ਤੋਂ ਬਾਅਦ ਮੰਮੀ ਮੈਨੂੰ ਮਾਮਾ ਦੇ ਘਰ ਲੈ ਗਈ, ਪਰ ਤੁਹਾਨੂੰ ਲੋਕਾਂ ਨੂੰ ਕੀ ਹੋ ਗਿਆ? ਤੁਸੀਂ ਤਾਂ ਸਭ ਇਕੱਠੇ ਸੀ, ਫਿਰ ਕਿਵੇਂ ਅਲੱਗ ਹੋ ਗਏ? ਓਏ ਯਾਰ, ਤੁਹਾਨੂੰ ਸਾਰਿਆਂ ਨੂੰ ਤਾਂ ਪਤਾ ਹੀ ਹੈ ਨਾ, ਮੇਰੇ ਡੈਡ ਨੇ ਜਿਹੜੀ ਗਵਰਨਮੈਂਟ ਇੰਪਲੋਏ ਨੇ, 3-4 ਸਾਲ 'ਚ ਉਹਨਾਂ ਦਾ ਟ੍ਰਾਂਸਫਰ ਹੁੰਦਾ ਰਹਿੰਦਾ। ਪਹਿਲਾਂ ਉਹਨਾਂ ਦਾ ਟ੍ਰਾਂਸਫਰ ਕਾਨਪੁਰ ਹੋਇਆ, ਫਿਰ ਉਹਨਾਂ ਦਾ ਇਟਾਵਾ, ਫਿਰ ਜਦੋਂ ਮੇਰੇ ਐਡਮਿਸ਼ਨ ਦੀ ਗੱਲ ਆਈ ਫਿਰ ਇੱਥੇ ਆ ਗਏ ਗਾਜ਼ੀਆਬਾਦ। ਬਸ ਤੇ ਤੂੰ? ਕੁਝ ਫੈਮਿਲੀ 'ਚ ਇਸ਼ੂ ਹੋ ਗਏ ਸੀ। ਸੁਣੋ ਭਰਾਵੋ, ਇਸ ਵਾਰ ਚੁਣਾਵ ਲਈ ਪਾਰਟੀ ਫੰਡ ਲਈ ਜਿੰਨੇ ਵੀ ਪੈਸੇ ਆਏ ਆ, ਮੈਨੂੰ ਇੱਕ ਇੱਕ ਪੈਸੇ ਦਾ ਹਿਸਾਬ ਚਾਹੀਦਾ ਹੈ। ਇਸ ਵਾਰ ਮੈਂ ਕੋਈ ਵੀ ਗਲਤੀ ਮਾਫ਼ ਨਹੀਂ ਕਰਾਂਗਾ, ਸਮਝ ਗਏ ਤੁਸੀਂ ਸਾਰੇ? ਸਰ, ਹਾਂ, ਤੁਸੀਂ ਇਲੈਕਸ਼ਨ ਲਈ ਜਿਹੜੇ ਪੋਸਟਰ ਕੇ ਸੀ ਤਿਆਰ ਹੋ ਕੇ ਆ ਗਏ? ਮੈਂ ਜਾਣਦਾ ਸੀ ਮੇਰੇ ਲਾਗੇ ਛਾਗੇ ਸਾਰੇ ਬੇਵਕੂਫ ਕਮਰੇ ਨੇ। ਇਹ ਇਹ ਫੋਟੋ ਮਿਲੀ ਤੈਨੂੰ ਪੋਸਟਰ ਤੇ ਲਾਉਣ ਲਈ? ਤੁਸੀਂ ਇੱਦਾਂ ਕਿੱਦਾਂ ਕਰ ਸਕਦੇ ਹੋ ਮੇਰੇ ਨਾਲ? ਇੰਨੇ ਸਾਲਾਂ ਤੋਂ ਤੁਸੀਂ ਮੈਨੂੰ ਧੋਖਾ ਦੇ ਰਹੇ ਹੋ। ਹੈ ਕੀ ਬਕਵਾਸ ਕਰਨੀ ਤੂੰ? ਤੁਸੀਂ ਲੋਕ ਬੈਠੋ ਸਾਰੇ, ਮੈਂ ਆਇਆ ਹੁਣੇ ਜੀ। ਕੀ ਹੋਇਆ ਤੈਨੂੰ? ਹੋਇਆ ਕੀ ਤੈਨੂੰ, ਦੱਸ ਤਾਂ ਸਹੀ। ਸਰ ਜੀ, ਇੱਕ ਵਾਰ ਟੀਵੀ ਆਨ ਕਰਿਓ, ਇੱਕ ਵਾਰ ਟੀਵੀ 'ਤੇ ਆਨ ਕਰੋ। ਧਰਮਵੀਰ ਠਾਕੁਰ ਦੀ ਸ਼ਖਸੀਅਤ ਦਾ ਹੋਇਆ ਖੁਲਾਸਾ, ਸਾਹਮਣੇ ਆਇਆ ਉਹਨਾਂ ਦਾ ਅਸਲੀ ਚਿਹਰਾ। ਆਪਣੇ ਪੋਲੀਟੀਕਲ ਕੈਰੀਅਰ ਦੇ ਲਈ ਧਰਮਵੀਰ ਠਾਕੁਰ
ठाकुर ने बनाया मशहूर उद्योगपति अवस्थी की बेटी रचना नाल संबंध जिन्हों तो उन्होंने 12 साल का मुंडा भी है। उस तो बाद मम्मी मेनू ते छोटे भरा नूं अपने नाल गाजियाबाद लेके आ गए। मैं तां उत्थे ही सी, तुसी लोकी मेनू छड्ड के चले गए सी। छड्ड के कोई नहीं गया सी। ਅਸੀਂ ਸਾਰੇ ਫਰੈਂਡ ਹੁਣ ਇਕੱਠੇ ਆ ਤਾਂ ਅਸੀਂ ਇੱਕ ਸੈਲਫੀ ਲੈਨੇ ਆ। ਸੈਲਫੀ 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 ਆਓ ਪੋਸ ਪੋਸ। नशे में मिलके मारो चुल, बहे हुस्न की गंगा यारो पी के हो जाओ टुल। बेबी मूड बना लो जम के कश्त लगा लो, साली झंड है लाइफ तो जरा मुस्कुरा लो। बेबी मूड बना लो, बेबी मूड बना लो, मूड बना लो, मूड बना लो। छोरे अब तो थोड़ा रुक, गालों की जो लाली तेरे फिर नहीं आने रे। आबा हो में भर ले बेबी कर थोड़ी मनमानी रे। दुनिया से डर डरती है तो मुंह पे ढट्टा मार ले, नैनों की कटारी तेज इनको जरा थाम ले। वार काले नैनों का ना दिल झेल पाएगा, डीजे की मस्ती में छोरे दिल यही गाएगा, दिल यही गाएगा। शाम नशे में है नशीला है समा, सारे दम मारो खींच के लो जीने का मजा। ओ जीना यू उदार बेबी तेरी है ये लाइफ, फ्यूचर की यू ना सोच अभी से छोड़ो रॉन्ग राइट। बेबी मूड बना लो जम के कश तो लगा लो, साली झंड है लाइफ तो जरा मुस्कुरा लो। बेबी मूड बना लो, बेबी मूड बना लो, मूड बना लो, मूड बना लो। फिर ना बोलना प्यार व्यार धोखा ब्यूटी करते हम बिलीव ना, फन नाइट स्टे चाहे सारा बड़ी लीव ना। बेबी मूड बना लो जम के कष्ट लगा लो, साली झंड है लाइफ तो जरा मुस्कुरा लो। बेबी मूड बना लो, बेबी मूड बना लो, मूड बना लो। बना ले।
ਮੂਡ ਬਣਾ ਲੈ, ਮੂਡ ਬਣਾ ਲੈ ਬੇਬੀ, ਮੂਡ ਬਣਾ ਲੈ, ਮੂਡ ਬਣਾ ਲੈ ਬੇਬੀ। ਕੀ ਹਵਾ ਹੈ ਯਾਰ, ਮਸਤ। ਓਏ ਗੌਰਵ, ਗੌਰਵ, ਓ ਗੌਰਵ ਆ ਜਾ ਨਾ। ਓਏ ਡਰਪੋਕ ਆ ਜਾ ਨਾ, ਮੈਨੂੰ ਡਰ ਲੱਗਦਾ। ਓਏ ਚੱਲ ਚੱਲ ਨਾ, ਓਏ ਨਾ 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 ਨਾ, ਓਏ ਚੱਲ ਚੱਲ, ਕੁਝ ਨਹੀਂ ਹੁੰਦਾ। ਨਾ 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 ਯਾਰ ਚੱਲ ਨਾ, ਚੱਲ ਮੈਂ, ਕੁਝ ਨਹੀਂ ਹੁੰਦਾ, ਕੁਝ ਨਹੀਂ। ਦੋਸਤਾਂ ਦੇ ਤਾਂ ਟਰਸਟ ਕਰਦਾ ਹੈ। ਚੱਲ ਨਾ ਯਾਰ, ਚੱਲ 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 ਡਰ ਹੋ ਗਿਆ। ਚਲੋ ਬੈਠਦੇ ਹਾਂ, ਬੈਠ ਜਾ, ਬੈਠ ਜਾ। ਦੂਜਾ ਪੈਰ ਸਿਰਫ 100 ਫੁੱਟ ਉੱਚਾ ਹੈ। ਯਾਰ ਕਿਸੇ ਨੇ ਸੋਚਿਆ ਕਿ LOL ਕਰਦੇ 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 ਸਾਡੀ ਲਾਈਫ ਦਾ WTF ਹੋ ਗਿਆ ਯਾਰ। ਪਾਗਲ ਹੋ ਗਈ ਹੈ ਕਿ ਕੀ ਬਕ ਰਹੀ ਹੈ ਯਾਰ। ਉਹ ਤੂੰ ਕਿਤੇ ਭੁੱਲ ਤਾਂ ਨਹੀਂ ਗਈ, ਆਪਾਂ ਇੱਥੇ ਲਾਈਵ ਆ, ਲਾਈਵ ਸਕਾਈਪ ਤੇ ਨਹੀਂ ਹੈਗੇ, ਜਿਹੜੀ ਤੂੰ ਫੋਨ ਵਾਲੇ ਕੋਡਾਂ 'ਚ ਗੱਲ ਕਰੀ ਜਾਂਦੀ ਹੈ ਯਾਰ ਰਵਨੀ। ਹੈ ਯਾਰ, ਮੇਰੇ ਮੇਰੇ ਕਾਲਜ ਦੇ ਨਾ 2 ਸਾਲ 2 ਸਾਲ ਇਹ ਬੁੱਧੋ ਗੌਰਵ ਨੂੰ ਨਾ ਝੂਠ ਬਣਾਉਣ 'ਚ ਪਤਾ ਨਹੀਂ ਕਿਵੇਂ ਨਿਕਲ ਗਏ, ਕੁਝ ਪਤਾ ਹੀ ਨਹੀਂ ਚੱਲਿਆ। ਸੀਰੀਅਸਲੀ ਹਾਂ, ਤੂੰ ਕਿਉਂ ਕਿਉਂ, ਇਹ ਜਿਹੜੇ 2 ਸਾਲ ਨੇ ਨਾ ਤੇਰੇ, ਇਹ ਬਹੁਤ ਵਧੀਆ ਇਨਵੈਸਟ ਹੋਏ ਨੇ, ਨਹੀਂ ਤਾਂ ਬਰਬਾਦ ਹੋ ਜਾਂਦੇ। ਕਿਉਂ ਬਾਈ ਰਣਵੀਰ, ਬਰਬਾਦ ਹੋ ਜਾਂਦੇ? ਹਾਂ ਯਾਰ, ਮਤਲਬ ਦੇਖਦੇ ਹੀ ਦੇਖਦੇ ਫਾਈਨਲ ਈਅਰ ਵੀ ਆ ਗਿਆ ਯਾਰ, ਹੁਣ ਅੱਗੇ ਦਾ ਕੀ ਪਲਾਨ ਆ ਤੁਹਾਡਾ? ਵੈਸੇ ਕੀ ਕਰਨਾ ਲਾਈਫ 'ਚ ਯਾਰ? ਸ੍ਰਿਸ਼ਟੀ ਇਹ ਸਭ ਬੋਲ ਕੇ ਸਾਡੀ ਸਾਰਿਆਂ ਦੀ ਨਾ ਉਤਾਰ ਯਾਰ। ਹੋਰ ਯਾਰ, ਕੋਇਨਸੀਡੈਂਟਲੀ ਇਹ ਕਾਲਜ ਆਪਾਂ ਇੰਨੇ ਸਾਲਾਂ ਦੇ ਬਾਅਦ ਮਿਲਿਆ ਯਾਰ, ਹੁਣ ਕਾਲਜ ਖਤਮ ਤਾਂ ਸਾਰਾ ਕੁਝ ਖਤਮ ਯਾਰ। ਆਈ ਮਿਸ ਯੂ ਯਾਰ, ਐਦਾਂ ਨਾ ਕਰ ਰਣਵੀਰ ਬਈ, ਪਲੀਜ਼। ਆਈ ਮਿਸ ਯੂ। ਓਏ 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 ਓਏ, ਵਿਚਾਰਿਓ ਪਾਗਲ ਹੋ ਗਏ ਹੋ ਕੀ ਯਾਰ? ਕਾਲਜ ਖਤਮ ਹੋ ਰਿਹਾ ਏ, ਦੋਸਤੀ ਥੋੜੀ ਤੇ ਮਤਲਬ ਕੱਤ ਕੇ ਕਾਂਡ ਕਰਦੇ ਰਹਾਂਗੇ ਯਾਰ, ਕੁਝ ਕਰਨਾ ਲਾਈਫ ਵਿੱਚ, ਸੋਚੋ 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 ਕੀ ਕਰਨਾ ਲਾਈਫ ਵਿੱਚ, ਸੋਚੋ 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 ਸੋਚੋ। ਓਏ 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 ਓਏ, ਇੰਨਾ ਡੀਪਲੀ ਥੋੜੇ ਜਾਣ ਨੂੰ ਕਿਹਾ ਸੀ ਕਮਲੇ? ਯਾਰ ਇੱਕ ਨਾ ਗੱਲ ਨਾ, ਇਹ ਇਮਾਨਦਾਰੀ ਜਿਹੜੀ ਮੇਰੇ ਬਾਪੂ ਦੀ ਹੈ ਨਾ, ਉਹ ਯਾਰ ਮੇਰੇ ਜਮਾ ਹੀ ਸਮਝ ਚ ਨਹੀਂ ਆਉਂਦੀ। ਪਰ ਨਾ ਪਰ ਮੈਂ ਆਪਣੇ ਬਾਪੂ ਦੀਆਂ ਨਿਗਾਹਾਂ ਚ ਅੱਜ ਵੀ ਕਰੋੜਾਂ ਦੀ ਕੀਮਤ ਰੱਖਦਾ ਬਾਈ, ਵੈਲਿਊ ਆ ਮੇਰੀ। ਪਰ ਫਿਰ ਵੀ ਮੈਂ ਕੁਛ ਵੀ ਮੰਗਣ ਜਾਣਾ ਯਾਰ, 5,000 ਵੀ ਮੰਗਣ ਜਾਣਾ ਨਾ, ਤਾਂ ਮੇਰੇ 5 ਕੰਨਾਂ ਦੇ ਧੜ ਦਿੰਦਾ। ਕੀ? ਹਾਂ ਤੂੰ ਇਸੇ ਲਾਇਕ ਆ ਯਾਰ। ਮੈਂ ਤਾਂ ਬਾਈ ਬਸ ਬਾਏ ਹੁੱਕ ਤੇ ਬਾਏ ਕਰੁੱਕ, ਮੈਂ ਬਣਨਾ ਹੈ ਰਿਚੈਸਟ ਮੈਨ। ਯੈਸ ਕਿਉਂ ਰਣਵੀਰ? ਓ ਗੌਰਵ, ਇਹ ਜਿਹੜੀ ਬਾਪ ਵਾਲੀ ਕਿਸਮਤ ਹੈ ਯਾਰ, ਇਹ ਸਾਰੇ ਇੱਕੋ ਤਰ੍ਹਾਂ ਦੇ ਹੁੰਦੇ ਨੇ ਯਾਰ। ਤੇਰੇ ਵਾਲੇ ਨੇ ਕੀ ਕਹਿਤਾ ਹੁਣ? ਆਪਣੇ ਬੱਚਿਆਂ ਦੇ ਫੀਲਿੰਗਸ ਬਾਰੇ ਨਹੀਂ ਸੋਚਦੇ ਯਾਰ, ਬਹੁਤ ਸੈਲਫਿਸ਼ ਹੁੰਦੇ ਨੇ। ਤੇ ਮੇਰਾ ਬਾਪ ਤਾਂ ਸਾਰਿਆਂ ਦਾ ਬਾਪ ਹੈ ਯਾਰ। ਕਾਹਤੋਂ? ਉਹਨੂੰ ਬਿਲਕੁਲ ਫਰਕ ਹੀ ਨਹੀਂ ਪੈਂਦਾ ਕਿ ਮੈਂ ਜਿਉਂਦਾ ਕਿ ਮਰ ਗਿਆ ਯਾਰ।
ਕੀ ਗੱਲਾਂ ਕਰੀ ਜਾਂਦਾ ਬਾਈ? ਉਹ ਤੋਂ ਵੀ ਵੱਡਾ ਨੇਤਾ ਬਣ ਕੇ ਦਿਖਾਊਂਗਾ ਮੈਂ, ਤੇ ਉਹ ਵੀ ਆਪਣੇ ਦਮ ਤੇ। ਏ ਸਵਿਸ ਬੈਂਕ ਵਿੱਚ ਇਹਦਾ ਅਕਾਊਂਟ ਹੋਏਗਾ, ਮੈਂ ਉਹਦੇ ਨਾਲ ਹੀ ਵਿਆਹ ਕਰਾਂਗੀ। ਸਹੀ ਜਾ ਰਹੀ ਹੈ, ਸਹੀ ਜਾ ਰਹੀ ਹੈ। ਇਸ ਰਿਸ਼ਤੇ ਤੋਂ ਹਾਂ ਮੈਂ ਯਾਰ, ਮੈਨੂੰ ਨਾ ਮੇਰੀ ਰਿਸਪੈਕਟ ਵਾਪਸ ਚਾਹੀਦੀ ਆ ਸਮਾਜ ਤੋਂ, ਜੋ ਮੇਰੇ ਪਿਓ ਦੇ ਮਰਨ ਤੋਂ ਬਾਅਦ ਮੈਂ ਤੇ ਮੇਰੀ ਮਾਂ ਨੇ ਖੋਤੀ। ਮੈਂ ਨਾ IPS ਆਫਿਸਰ ਬਣਨਾ ਤੇ ਉਸ ਤੋਂ ਬਾਅਦ ਇਸ ਕਰਪਟ ਸੁਸਾਇਟੀ ਦੀ ਬੈਂਡ ਵਜਾ ਦੇਣੀ ਹੈ ਯਾਰ। ਮਤਲਬ ਸਭ ਨੂੰ, ਸਾਨੂੰ ਸਭ ਨੂੰ ਇਸ ਦੇਸ਼ ਲਈ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਯਾਰ, ਫਰਜ਼ ਬਣਦਾ ਹੈ ਆਪਣਾ ਯਾਰ, ਫਰਜ਼ ਬਣਦਾ ਹੈ। ਇਕਦਮ ਕਰੈਕਟ ਸ੍ਰਿਸ਼ਟੀ, ਮੈਂ ਤੇਰੇ ਨਾਲ ਯਾਰ। ਦੇਸ਼ ਲਈ ਰੋਲ ਮਾਡਲ ਬਣਨਾ ਕੌਣ ਨਹੀਂ ਚਾਹੁੰਦਾ, ਮੈਂ ਵੀ ਚਾਹੁੰਦਾ। ਕੀ 26 ਜਨਵਰੀ 15 ਅਗਸਤ ਸਿਰਫ ਕੁੜੀਆਂ ਵਾਸਤੇ ਹੁੰਦਾ ਹੈ? ਜੇ ਸਾਨੂੰ ਵੀ ਕਿਤੇ ਮੌਕਾ ਮਿਲਿਆ ਨਾ ਤਾਂ ਦੇਸ਼ ਲਈ ਅਸੀਂ ਵੀ ਕਰਾਂਗੇ ਕੁਝ। ਕਿਉਂ ਰਣਵੀਰ, ਸਹੀ ਕਿਹਾ ਨਾ ਮੈਂ? ਯਾਰ ਇਹ ਕਾਲਜ ਵਾਲੇ ਵੀ ਨਾ ਕੁਝ ਵੀ ਬੋਲਦੇ ਰਹਿੰਦੇ ਨੇ। ਉਹ ਜੇ ਕਿਸੇ ਕੁੜੀ ਨਾਲ ਪਾਰਕ 'ਚ ਬੈਠ ਜਾਓ ਤਾਂ ਕਹਿਣਗੇ ਉਹਦੇ ਗਰਲਫ੍ਰੈਂਡ ਨਾਲ ਬੈਠਾ। ਜੇ ਕਿਸੇ ਕੁੜੀ ਨਾਲ ਸੈਲਫੀ ਲੈ ਲਓ ਉਹਨੂੰ ਇਹ ਲੋਕ ਗਰਲਫ੍ਰੈਂਡ ਬੁਲਾਉਂਦੇ ਨੇ। ਦੋਸਤ ਦੋਸਤ ਹੁੰਦਾ ਹੈ, ਗਰਲਫ੍ਰੈਂਡ ਗਰਲਫ੍ਰੈਂਡ ਹੁੰਦੀ ਹੈ। ਐਗਜ਼ੈਕਟਲੀ, ਦੋਸਤ ਦੋਸਤ ਹੁੰਦੀ ਹੈ, ਗਰਲਫ੍ਰੈਂਡ ਗਰਲਫ੍ਰੈਂਡ ਹੁੰਦੀ ਹੈ ਯਾਰ। ਉਹੀ ਤਾਂ ਯਾਰ। ਕੀ ਹੋਇਆ, ਕੀ ਹੋਇਆ? ਸੈਲਫੀ ਕੁਈਨ ਤੇ ਤੇਰੇ ਫੋਨ 'ਚ ਕਿਉਂ ਨਹੀਂ ਹੋ ਸਕਦੀ? ਓਏ ਰਣਵੀਰ, ਆਈ ਲਵ ਹਰ ਬਾਈ, ਆਈ ਰੀਲੀ ਲਵ ਹਰ। ਮੇਰੀ ਜਾਨ, ਲਵ ਤਾਂ ਮੈਂ ਵੀ ਇਹਦੇ ਨਾਲ ਬਹੁਤ ਕਰਦਾ, ਪਰ ਮੈਨੂੰ ਇਦਾਂ ਲੱਗਦਾ ਕਿ ਕਿਤੇ ਨਾ ਕਿਤੇ ਇਹ ਮੈਨੂੰ ਵੀ ਲਵ ਕਰਦੀ ਹੈ। ਅੱਛਾ, ਹਾਂ ਮੇਰੇ ਨਾਲ ਹੀ ਲਵ ਕਰਦੀ ਹੈ। ਦੇਖ ਮੇਰੀ ਗੱਲ ਧਿਆਨ ਨਾਲ ਸੁਣ ਲਾ, ਦੋ ਕੁੜੀਆਂ ਦੇ ਪਿੱਛੇ ਕਦੇ ਨਹੀਂ ਭੱਜਣਾ। ਪਹਿਲੀ ਇਹ ਸੈਲਫੀ ਕੁਈਨ ਜਿਹੜੀ ਤੇ ਤੋਂ ਤੱਕ ਦੇ ਫਸਾ ਨਹੀਂ ਹੋਣੀ ਹੈ ਨਾ, ਤੇ ਦੂਸਰੀ ਇਹੀ ਸੈਲਫੀ ਕੁਈਨ ਜਿਹੜੀ ਮੈਂ ਨਹੀਂ ਫਸਾ ਸਕਦਾ ਤੂੰ ਕਿਵੇਂ ਫਸਾ ਲੇਗਾ। ਪੁੱਤ, ਇਦਾਂ ਦੀ ਕੋਈ ਕੁੜੀ ਬਣੀ ਹੀ ਨਹੀਂ ਜਿਹੜੀ ਰਣਵੀਰ ਠਾਕੁਰ ਤੋਂ ਨਾ ਫਸੇ। ਅੱਛਾ ਜੀ, ਚੱਲ ਦੇਖਦੇ ਹਾਂ ਕਿ ਕਿਹੜੇ ਕਿੰਗ ਦੀ ਇਹ ਕੁਈਨ ਬਣੇਗੀ। ਓਕੇ ਚਲੋ ਲੈਟਸ ਸੀ, ਹੈ ਚੱਲ। ਉਹ ਥੋੜਾ ਜਿਹਾ ਪੁਰਾਣਾ ਮਾਡਲ ਹੈ, ਥੋੜਾ ਜਿਹਾ ਟਾਈਮ ਲੈਂਦਾ ਚਾਲੂ ਹੋਣ 'ਚ। ਤੂੰ ਗੱਡੀ ਸਟਾਰਟ ਕਰ, ਮੈਂ ਤਾਂ ਇਕੜੀ ਚਲੇ ਜਾਣਾ ਉੱਥੇ। ਓਏ ਰੁਕ, ਦੇਖ ਲੈਣਾ ਸੈਲਫੀ ਕੁਈਨ ਦਾ ਕਿੰਗ ਕੌਣ ਬਣਦਾ ਬਾਈ। ਬਚਪਨ ਤੋਂ ਹੀ, ਕੀ ਮੈਂ ਤੁਹਾਡਾ ਫੋਨ ਨੰਬਰ ਜਾਣ ਸਕਦਾ ਪਲੀਜ਼? ਸੰਭਲ ਕੇ ਸੰਭਲ ਕੇ, ਉਹ ਐਕਚੁਲੀ ਆਰਾਮ ਨਾ। ਤੇ ਤੂੰ ਮੈਨੂੰ ਫੋਨ ਕਰਕੇ ਪਰੇਸ਼ਾਨ ਕਰਨ ਵਾਲਾ ਹੈ? ਨਹੀਂ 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 ਨਹੀਂ, ਮੈਂ ਐਕਚੁਲੀ ਤੁਹਾਡਾ ਫੋਨ ਨੰਬਰ ਨਹੀਂ ਮੰਗ ਰਿਹਾ ਸੀ, ਉਹ ਐਕਚੁਲੀ ਮੈਂ ਤੁਹਾਡਾ ਚਸ਼ਮੇ ਦਾ ਨੰਬਰ ਮੰਗ ਰਿਹਾ ਸੀ, ਸੌਰੀ। ਗੌਰਵ, ਇੰਨੀ ਖੂਬਸੂਰਤ ਕੁੜੀ ਨਾਲ ਇੱਦਾਂ ਗੱਲ ਨਹੀਂ ਕਰਦੇ। ਤਾਂ ਫਿਰ ਦੇਖੇ ਕਿੰਨੀ ਹੌਟ ਹੈ, ਐਬਸੋਲਿਊਟਲੀ ਫਿੱਟ ਹੈ, ਨੋ ਡਾਊਟ। ਇਹਨਾਂ ਦੀ ਫਿਗਰ 'ਚ ਨੰਬਰ ਲੁਕੇ ਹੋਏ ਨੇ। ਥੈਂਕ ਯੂ। ਦੇਖ ਕੀ ਕਰ ਰਹੇ ਨੇ, ਆਦਤ ਤੋਂ ਮਜਬੂਰ। ਓਏ ਤੁਹਾਡੀ ਇਹ ਰਾਸ ਲੀਲਾ ਖਤਮ ਹੋ ਗਈ ਹੋਵੇ। ਗੌਰਵ, ਰਣਵੀਰ ਤਾਂ ਕੁਝ ਕੰਮ ਦੀ ਗੱਲ ਕਰ ਲਈਏ। ਲੱਗਦਾ ਹੈ ਤੁਹਾਡੇ ਦੋਨਾਂ ਦੀ ਗਰਲਫ੍ਰੈਂਡਸ ਆ ਗਈਆਂ ਨੇ। ਨਹੀਂ ਨਹੀਂ, ਉਹ ਗਰਲਫ੍ਰੈਂਡ ਚਲੇ ਗਿਆ। ਹਾਂ ਮੇਰੀ ਤਾਂ ਹੈ ਨਹੀਂ। ਓ ਯਾਰ ਕੀ ਆ ਰਣਵੀਰ, ਕਾਲਜ 'ਚ ਸਟੂਡੈਂਟ ਕੌਂਸਲ ਦੇ ਇਲੈਕਸ਼ਨ ਦੇ ਫਾਰਮ ਨਿਕਲੇ ਨੇ, ਤੈਨੂੰ ਭਰਨੇ ਚਾਹੀਦੇ ਨੇ।
हाँ ये तेरा पहला स्टेप होगा तेरे बाप के खिलाफ। व्हाई नॉट दोस्त, चल ना कैंटीन चल दे। चलो गौरव। हाँ आजा आजा। हाँ हाँ आओ ना, यू गाइस कैरी ऑन, टू मिनट्स। हाँ आजा आजा जल्दी। रणवीर दे लई किन्ना जरूरी है यार, ए लड़ाई ओदे ते ओदे पापा दे विच है, ते तू तू विच कित्थों आ गया? मतलब डैन भी सतकर छड़ दंदी है ते तू तू तो अपना दोस्त सी ना यार, है ना? इनफ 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 यार, इनफ। की दोस्ती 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 ला रखिया तुसी लोका ने, है? दोस्ती दे नाते ब्लैकमेल ना करो तुसी सारे मेनू, राइट? हां दोस्त मानदे हो ना? हां वी आर फ्रेंड्स। फिर ओ तो पार्शियल क्यों हो रहे हो, वन साइडेड क्यों हो रहे हो? नहीं बोलो व्हाई, व्हाट्स द रीजन? देखो यार रणवीर इलेक्शन लड़ रहे हैं अपने डैड दे लिए, राइट रणवीर, है ना? ते मैं लड़ रहा अपने पैशन दे लिए, पैशन बचपन तो है मेरे जी यार। तू इतना सेल्फिश किवें हो सकता है गौरव? यार देख, जरूरी नहीं है कि तेरी हर जरूरत पूरी होवे, कदी कदी अपने दे लिए चीजां छड्डनियां पैंदियां ने। एग्जैक्टली, दैट्स माय पॉइंट। होर की तां प्रॉब्लम की है? नहीं दसो ना प्रॉब्लम की है, मैं ही क्यों कॉम्प्रोमाइज करा, मैं ही क्यों बैक आउट करा, है? नहीं दसो ना मैं ही क्यों बैक आउट। रिलैक्स फ्रेंड्स, गौरव जो भी कह रहा बिल्कुल सही कह रहा, जदों मैं अपने बाप के खिलाफ लड़ सकदा तो अपने दोस्त के खिलाफ क्यों नहीं लड़ सकता? मन्या कि साढ़े दोवों का नजरिया अलग है पर मंजिल तो एक है ना। हुण इस लड़ाई च और मजा आने वाला है, क्योंकि यह लड़ाई इलेक्शन के जित ते हार दी नहीं, दोस्ती दी हार दी है। इरादे ताड़ ले, तू खुद को भांप ले, बना तकदीर तू मोर्चा मार ले, इरादे ताड़ ले, तू खुद को भांप ले, बना तकदीर तू मोर्चा मार ले। उफन जरा रोब में यू डर की जान ले, बंद मुट्ठी में तू जीत को थाम ले। नस नस में तेरी खोले जोश, नस नस में तेरी खोले जोश, तू आज मचा दे हल्ला, तू फटे फटे जीत ले रे। तूफान यूं तू बन एक सलसला,
दौर जो है अभी बदल दे तू समा जुनू कर जोश है जरा जो होश है तपा ले खुद को तू जला कुंदन बना सब मिलके सन बोले रे बोल सब मिलके सन बोले रे बोल चल थाम वक्त का पल्ला की सोचते ने पर मैं इन्ना जरूर जानदा कि जिथे भी अज की डेट दे विच मैं लिखिया ना मैं उन्हूं असी कर देना चाहना बिकॉज वी आर वन दोस्तों अपनी अखा खोलनिया सीखो दिन बदल रहे ने हर पल बदल रहा पर असी नहीं बदल रहे जिन्ना बदलना सी बदल गए हुण जीनू भी शिकायत है जीने भी बदलना है ना वो अपना राह बदले चलिए तू अपनी इलेक्शन कोई भी जीते दोस्ती नहीं हारनी चाहिए जाग जो जाग जो जाग जो ये साडा सुभाग है कि अज साडे स्टूडेंट काउंसिल दे प्रेसिडेंट नू सन्मानित करन दे लई खुद साडे एमएलए तरमवीर ठाकुर जी आ रहे ने ताड़ियां नाल स्वागत करो तरमवीर ठाकुर जी दा तरमवीर ठाकुर जी ना कल्ले साडे शहर दे एमएलए ने बल्कि साडे कॉलेज दे ट्रस्टी भी हैं उन्हां दे सहयोग दे नाल अज साडा कॉलेज एडिया उच्चिया बुलंदियां नू छू रहा है तरमवीर ठाकुर जी तुहाडा स्वागत है मंच दे उत्ते ता तुसी सारे बड़ी बेसबरी दे नाल इलेक्शन दे रिजल्ट दा इंतजार कर रहे हो तो तुहानू मैं दसदा वोटां दी काउंटिंग हो चुकी है ते इस बार स्टूडेंट काउंसल दे प्रेसिडेंट दी इलेक्शन दे विच टॉप टू पोजीशन दे लई बड़ी तगड़ी टक्कर रही है रणवीर ठाकुर ते गौरव यादव दे विच सिर्फ 5 वोटां दा अंतर है
1125 वोट मिले ने रणवीर ठाकुर नु। रुक जो इलेक्शन दे रिजल्ट हजे बाकी ने। गौरव यादव नु मिले ने 1130 वोट। इस साल दे कॉलेज दे स्टूडेंट काउंसिल दे प्रेसिडेंट ने गौरव यादव। तालियां। हेलो, थैंक यू सो मच, थैंक्स सर, ओके सी यू। यस गौरव यादव प्लीज इत्थे आओ, धर्मवीर ठाकुर जी खुद अपने हत्था नाल तुहाडा स्वागत करेंगे। गौरव, मैं इलेक्शन हार रहा, दोस्ती नहीं। ते तू किवें भूल सकदा यार कि आप बचपन दे दोस्त हां। हां तेरी जिद्दी खुशी च कि आप गले नहीं मिल सकते, अपने भरा दे गले नहीं मिलेगा। गौरव यादव, रणवीर ठाकुर, मैं सृष्टि चौधरी, क्यों भूल जाने असी? ओ मैं अवनी, तुसी हमेशा मैनू भूल जाने हो, किन्नी गलत गल है। ओए तेनू कौन भूलिया? ओ यार सब छड्डो, ए जित गया, लेट्स सेलिब्रेट यार। एक मिनट सेलिब्रेट ता पार्टी मेरे वालों।
कॉलेज दे स्टूडेंट काउंसिल दे प्रेसिडेंट ने गौरव यादव। मैंने कब सोचा था मेरी जिंदगी यू बदल जाएगी। सब कुछ इतना अच्छा था, एक अच्छा पति, दो प्यारे बच्चे, लेकिन तंबाकू ने सब कुछ बदल दिया। अब इस फैलते हुए कैंसर को मेरे चेहरे से काटना पड़ेगा। अब कुछ भी पहले जैसा नहीं होगा। तंबाकू ने मेरी जिंदगी नष्ट कर दी। खैनी, गुटखा, तंबाकू, जर्दा, पान मसाला आपका जीवन उजाड़ देते हैं। रिलैक्स अवनी, रिलैक्स। तुहानू ये फॉर्म फिलअप करना पड़ेगा। फॉर्म पर दे। सृष्टि तू होश विच ते है ना यार, पहला उन्हां मुंडे ने साडे ते हमला कीता सी।
रणवीर गौरव ते गोली क्यों चलाएगा यार? ए ता हुन एही दसूगा, दस हुन के सब सुनके तेनू दसदा क्यों नहीं तू? क्यों मारी तू गौरव नु गोली? सृष्टि मेनू ता समझ ही नहीं आ रहा तू एदा क्यों बोल रही है? तेनू नहीं पता अवनी, तेरा मुंह परले पासे सी, मैं अपनी अखा दे नाल देखया इनू गौरव दे गोली मारदे होए, दसदा क्यों नहीं हुन तू? ऑपरेशन थिएटर किथे है? उधर। तू क्यों कीता एदा? दस ना क्यों, बोल। बारा तेरा खून बड़ा बाल मारता है, हाथ कड़ी पाए नू, खातरदारी करनी है दी फुर्सत नाल। सब सरे की कर रहे तुसी? नहीं ये दी हुन आरती अतारी है सी, गोली चलाई इन्हें। हाँ सर, एनी मारी है गौरव नु गोली, लेके जाओ इनू। ले चल इनू। सर सर रणवीर ने कुछ भी नहीं किता। सर सर सुनो, सर किथे लेके जा रहे इनू? सर रुको, सर उन्हें कुछ भी नहीं किता। सर अवनी मेरी गल सुन, अवनी पहला मेरी गल सुन, अवनी भज्जण दे नाल कुछ नहीं होना, मेरी गल सुन, अवनी मेरी गल सुन। सृष्टि हैव यू गॉन मैड? पहला ओना मुंडे ने साडे ते हमला किया सी, इसलिए सब कुछ हो रहा। ए तो की किता यार, ओ साडा एक दोस्त दा जिंदगी ते मौत दी लड़ाई लड़ रहा है ते दूजे नु तू अंदर करवा दित्ता। अवनी मेरी गल सुन ध्यान नाल पहला तू, मैं अपनी अखां नाल देख्या रणवीर नु गौरव दे उत्ते गोली मारदे होए। मैनू ए नहीं पता उन्हें गोली क्यों चलाई, पर मैं ओनू देख्या गोली ओने चलाई है। मैनू समझ च नहीं आ रहा तू ए सब क्यों कह रही है यार। गौरव ते रणवीर दोवें दोस्त ने, दुश्मन नहीं। देख गलती तेरी नहीं है, हले तेरे आ दिमाग दे विच कुछ नहीं पैना, तेरे नाल गल करनी बेकार आ, दफा हो जा। सब ठीक तो है ना डॉक्टर? हर जगह अपना कैंपेन शुरू हो गया जी। पापा हाँ पापा बहुत बड़ी प्रॉब्लम हो गई है। की प्रॉब्लम हो पापा? वीर जी की? हेलो की चल भई आ जा, हुण जवान तो हो गई है तेरी। और तू की देखता हूँ तेरी नहीं आओ दी।
Come on, Dad. ਤੁਸੀਂ ਹੁਣ ਆ ਰਹੇ ਹੋ? ਤੁਹਾਡੇ ਹੁੰਦੇ ਹੋਏ ਮੈਨੂੰ ਸਾਰੀ ਰਾਤ ਇਸ ਗੰਦੀ ਬਦਬੂਦਾਰ ਜਗ੍ਹਾ ਦੇ ਵਿੱਚ ਕੱਟਣੀ ਪਈ। I mean, this is not fair, Dad. ਆਵਾਜ਼ ਥੱਲੇ, ਆਵਾਜ਼ ਥੱਲੇ। ਇਸ ਦੇਸ਼ 'ਚ ਕਾਨੂੰਨ ਨਾਮ ਦੀ ਕੋਈ ਚੀਜ਼ ਹੈ ਮਨਵੀਰ, ਉਹਦੀ ਕਦਰ ਕਰਨਾ ਸਿੱਖ। ਆਪਣੀ ਨਹੀਂ, ਘੱਟੋ ਘੱਟ ਆਪਣੇ ਪਿਓ ਦੀ ਇੱਜ਼ਤ ਬਾਰੇ ਤਾਂ ਸੋਚ। ਓ ਸੁਣੋ, ਮੈਂ ਕੋਈ ਘੁੰਮਣ ਨਹੀਂ ਸੀ ਗਿਆ ਸਮਝੇ, ਮੈਂ ਤੁਹਾਡੇ ਤੇ ਮੰਮੀ ਦੇ ਲਈ ਕੇਕ ਲੈਣ ਗਿਆ ਸੀ ਤੁਹਾਡੀ ਐਨਿਵਰਸਰੀ ਦੇ ਲਈ। ਵਾਪਸ ਆਉਂਦੇ ਹੋਏ ਇੱਕ ਛੋਟਾ ਜਿਹਾ ਐਕਸੀਡੈਂਟ ਹੋ ਗਿਆ, ਇਸ 'ਚ ਕਿਹੜੀ ਗੱਲ ਹੋ ਗਈ? ਐਨੀਵੇਜ਼, ਥੈਂਕ ਗੋਡ। ਐਕਚੁਅਲੀ ਯੂ ਸ਼ੁੱਡ ਥੈਂਕ ਗੋਡ ਡੈਡ, ਦੇਰ ਵਾਜ਼ ਅ ਮਾਈਨਰ ਐਕਸੀਡੈਂਟ। ਆਈ ਹੋਪ ਮਾਈ ਕਾਰ ਇਜ਼ ਫਾਈਨ। ਬਹੁਤ ਹੋ ਗਿਆ, ਬਹੁਤ ਹੋ ਗਿਆ ਪਾਪਾ। ਇਹ ਜੋ ਈਗੋ ਐਰੋਗੈਂਟ ਪਾ ਰਿਹਾ ਨਾ ਤੂੰ ਆਪਣੇ ਅੰਦਰ, ਇੱਕ ਦਿਨ ਇੰਨੇ ਹੀ ਤੈਨੂੰ ਬਰਬਾਦ ਕਰਕੇ ਰੱਖ ਦੇਣਾ ਪਾਪਾ। ਤੇਰੇ ਪਲੇ ਕੱਖ ਨਹੀਂ ਰਹਿਣਾ ਕਾਕਾ, ਪਾਗਲ ਜਿਹਾ ਨਾ ਹੋਵੇ ਤਾਂ। ਕਮ ਔਨ, ਈਗੋ ਐਰੋਗੈਂਟ। ਜ਼ਮਾਨਤ ਵੀ ਨਹੀਂ ਮਿਲ ਸਕਦੀ, ਇਸੇ ਕਰਕੇ ਮੈਂ ਤੇਰੇ ਪਾਪਾ ਦਾ ਘਰ ਛੱਡਿਆ ਸੀ, ਤਾਂ ਕਿ ਮੈਂ ਉਹਨਾਂ ਦੀ ਰਾਜਨੀਤੀ ਤੋਂ ਤੈਨੂੰ ਦੂਰ ਰੱਖ ਸਕਾਂ। ਤੂੰ ਕੁਝ ਬੋਲ ਕਿਉਂ ਨਹੀਂ ਰਿਹਾ ਰਣਵੀਰ? ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ, ਉੱਥੇ ਗੌਰਵ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਲੜ ਰਿਹਾ ਏ, ਤੇ ਇੱਥੇ ਸ੍ਰਿਸ਼ਟੀ ਉਹ ਤੇਰੇ ਤੇ ਇਲਜ਼ਾਮ ਤੇ ਇਲਜ਼ਾਮ ਲਗਾ ਰਹੀ ਹੈ, ਫਿਰ ਵੀ ਤੂੰ ਚੁੱਪ ਹੈ। ਹਾਂ ਮੰਮੀ, ਹਾਂ, ਮੈਂ ਹੀ ਗੋਲੀ ਚਲਾਈ ਗੌਰਵ ਤੇ, ਮੈਂ ਹੀ ਗੋਲੀ ਚਲਾਈ ਗੌਰਵ ਤੇ। ਹਾਂ ਚਲਾਈ ਆ ਮੈਂ ਗੋਲੀ, ਉਹ ਦੋਸਤ ਨਹੀਂ ਦੁਸ਼ਮਣ ਹੈ। ਉਹ ਜਾਣਦਾ ਹੈ ਕਿ ਮੇਰਾ ਇੱਕ ਹੀ ਮਕਸਦ ਹੈ, ਧਰਮਵੀਰ ਠਾਕੁਰ ਦੀ ਬਰਬਾਦੀ। ਮੰਮੀ, ਜਿੰਨਾ ਦੁੱਖ ਉਹਨੇ ਤੈਨੂੰ ਦਿੱਤਾ ਹੈ ਨਾ, ਉਹਦਾ ਹਿਸਾਬ ਤਾਂ ਉਹਨੂੰ ਮੈਨੂੰ ਦੇਣਾ ਹੀ ਪਏਗਾ। ਗੌਰਵ ਜਾਣਦਾ ਹੈ ਕਾਲਜ ਦਾ ਇਲੈਕਸ਼ਨ ਜਿੱਤਣਾ ਮੇਰੇ ਲਈ ਕਿੰਨਾ ਜ਼ਰੂਰੀ ਸੀ, ਮੇਰੇ ਪੋਲੀਟੀਕਲ ਕੈਰੀਅਰ ਦਾ ਪਹਿਲਾ ਕਦਮ ਸੀ ਉਹ। ਇਹਦਾ ਮਤਲਬ ਗੌਰਵ ਤੋਂ ਬਦਲਾ ਲੈਣ ਲਈ ਤੂੰ ਤੂੰ ਮੌਕੇ ਦਾ ਇੰਤਜ਼ਾਰ ਕਰ ਰਿਹਾ ਸੀ? ਉਹ ਟ੍ਰੀਟ, ਉਹ ਪੱਬ 'ਚ ਜਾਣਾ, ਇਹ ਇਹ ਸਭ ਕੁਝ ਨਾਟਕ ਸੀ ਨਾ? ਸ੍ਰਿਸ਼ਟੀ ਸੱਚ ਬੋਲ ਰਹੀ ਸੀ, ਪਰ ਮੈਂ ਸੀ ਨਾ ਪਾਗਲ, ਪਾਗਲ ਸੀ ਮੈਂ ਜੋ ਉਹਦੇ ਤੇ ਯਕੀਨ ਨਹੀਂ ਕੀਤਾ। ਰਣਵੀਰ, ਤੈਨੂੰ ਆਪਣਾ ਦੋਸਤ ਕਹਿਣ 'ਚ ਮੈਨੂੰ ਬਹੁਤ ਸ਼ਰਮ ਆ ਰਹੀ ਹੈ, ਬਹੁਤ ਸ਼ਰਮ। ਆਂਟੀ ਜੀ, ਮੈਂ ਬਾਹਰ ਤੁਹਾਡਾ ਵੇਟ ਕਰ ਰਹੀ ਹਾਂ। ਰਣਵੀਰ, ਤੂੰ ਵੀ ਆਪਣੇ ਪਿਓ ਵਰਗਾ ਹੀ ਨਿਕਲਿਆ। ਨਹੀਂ ਮੰਮੀ, ਉਹਨਾਂ ਨੇ ਵੀ ਰਾਜਨੀਤੀ ਵਾਸਤੇ ਰਿਸ਼ਤੇ ਤੋੜ ਦਿੱਤੇ ਤੇ ਤੂੰ ਦੋਸਤੀ ਵਿੱਚ ਹੀ ਰਾਜਨੀਤੀ ਕਰ ਲਈ। ਮਾਨ ਕੇ ਚਲ, ਹੋ ਗਈ ਕੁਛ ਗਲਤੀਆਂ, ਪਰ ਐਸੇ ਕੋਈ ਜਾਤਾ ਹੈ ਕਿਆ, ਜੈਸੇ ਤੂੰ ਰੂਠ ਕੇ ਚਲ ਦਿਆ। ਬਾਕੀ ਹੈ ਕਿਤਨੀ ਲੜਾਈਆਂ, ਅਭੀ ਤੋ ਆਪਣੇ ਬੀਚ ਮੈਂ, ਮਾਫ ਕਰ ਦੇਣਾ ਇਸ ਦਫਾ, ਦੇਣਾ ਅਗਲੀ ਵਾਰ ਦੋ ਖਿੱਚ ਕੇ। ਤੇਰੀ ਦੋਸਤੀ ਕੀ ਖਾਤਿਰ ਤੋ ਹਮ ਤੇਰੇ ਹੱਥੋਂ ਮਾਰ ਵੀ ਖਾਏਗੇ। ਯਾਰ ਕੇ ਉਸੂਲ ਸਾਰੇ ਤੋੜ ਕੇ ਜਾਏਗਾ, ਕੈਸੇ ਤੂੰ ਸਾਰੇ ਛੋੜ ਕੇ, ਤੇਰੇ ਯਾਰ ਵੀ ਜ਼ਿੰਦਾ ਹੈ।
बातों पे हम बजा लेंगे तालियां, गुस्से में देगा कभी तो सुन लेंगे सौ गालियां। तेरी बचकानी हरकतें भी मुस्कुरा के सह जाएंगे, पर करेगा बात जाने की तो हक से तुझ पे चिल्लाएंगे। प्यार से तू माना नहीं तो जिद पे फिर हम भी आएंगे, यारी के उसूल सारे तोड़ के जाएगा, कैसे तू साले छोड़ के। तेरे यार अभी जिंदा है, यार के उसूल सारे तोड़ के जाएगा, कैसे तू साले छोड़ के। तेरे यार अभी जिंदा है। क्यों किता? बोल रणबीर, बोलना। इन्नी छोटी जी पोस्ट दे लई तू इन्ना गिर सकदा रणबीर, बोल। इन्नी छोटी जी पोस्ट? गौरव तू मेनू बचपन तो जानदा है, ए मेरा सुपना सी, फिर भी धोखा मैं नहीं, धोखा तू दिता है मेनू, तू। यू नो व्हाट रणबीर, तू मैनू इतने जख्म दिता है, पता है यह दर्द हूं भी है, पर दर्द अज या कल च मिट जाएगा, पर जो दर्द तू मैनू इतने दिता ना दिल से, वह कदे नहीं भरेगा दोस्त, कदे नहीं। संत बनने की कोशिश ना कर, तेरे वर्गे दोगले लोगों को मैं बहुत चंगी तरह जानता है। तू ही कहा सी ना, तू ही कहा सी कि यह गल जित दी नहीं है, दोस्ती दी हार दी है। ता देख आज एक दोस्त ने दूसरे दोस्त नूं हरा दिता है, जित गया तू ते हार गया गौरव। कॉन्ग्रेचुलेशंस। यू नो व्हाट रणवीर, इनू ही कहिंदे ने दोस्ती दे साइड इफेक्ट्स। God bless you.
अनबिल्ड पेपर। यादव ओनू बाहर ले गया। लो जी वकील साहब आ गया तुहाडा बंदा। बहुत उच्चा तीर मारिया तू, मैनू नहीं लगता तेरी एड्डी जल्दी जमानत होनी। क्यों वकील साहब? ओ एक घूर कर रहा वे, हैं? आँख नीचे कर, आँख थले कर। ओ जनाब रुको, ठहरो, चलिए ठीक है जनाब, मिल जाएगा देख। आओ मेरी बेल किने करवाई? तेरी बेल उस कारचने जिन्होंने तेरी बेल कराई, जा के मिल ला। अज अचानक तो इन्ने सालों के बाद तुहानू मेरी याद किवें आ गई? मजबूरी इस तो पहला कि मीडिया इस गल नू उछालदा तां मैनू कुछ करना चाहिदा सी, सो मैं ओ करता। की हैगा ना इंसान दी जर्नी विच जो अतीत हुंदा है ना ओदा पिछा नहीं छड़दा। तां बाप नहीं एक पॉलिटिशियन बोल रहा। कट्टो कट्टे पॉलिटिशियन तो जो हैगा तेरी उन्हें दोस्ता तू से चंगा जिन्ना करके तेरी ये हालत हुई है की नाम से तेरे दोस्त दा गौरव गौरव मेरे एक ही इशारे थे ओ मेरी पार्टी जा गया। बचपन तो मैं तेनू कहता रहा कि जे कर दोस्ती करनी है ते बराबर दे लोकां नाल करो, नहीं तो वो साइड इफेक्ट भुगतने पेंदे आ। अज तुसी अचानक आके मेरी बेल कराने हो, तुहानू की लगता है तुहानू बाप होने का अधिकार मिल गया? जपान संभाल के चलदा। धर्मवीर ठाकुर हुण मैं बच्चा नहीं हाँ, जेकर मैनू पहला पता हुंदा कि लॉकअप विच जिहड़ा मुंडा है वो तुहाडी औलाद है तो मैं उन्हें उत्थे ही मार देना सी। ओए गड्डी रोक। घबराने की कोई गल नहीं, 2 करोड़ का फ्लैट सिर्फ तेरे लिए, माई लव। आर यू सीरियस? बिल्कुल, ये सिर्फ तेरे लिए, हमेशा दे लिए। लफड़ कम ऑन, और भी कुछ है? बिल्कुल नवी कार लेफ्ट माय लव।
ਤੇਨੂੰ ਭਲਾ ਬੈਠਣ ਨੂੰ ਕਿਹਨੇ ਕਿਹਾ? ਖੜਾ ਰਹਿ ਤੇ
ਤੇਰੀਆਂ ਅੱਖਾਂ ਕੋ ਟੱਡੀਆਂ ਰਹਿ ਗਈਆਂ? ਸੱਪ ਸੁੰਘ ਗਿਆ ਕੋਈ? ਤੈਨੂੰ ਫੜਨ ਲਈ ਤਾਂ ਸਾਨੂੰ ਇਹ ਸਾਰਾ ਕੁਝ ਕਰਨਾ ਪਿਆ। ਮੈਡਮ ਤੁਹਾਡਾ ਟੈਲੀਫੋਨ। ਆ ਕਮੀਨੇ ਦੇ ਖਾਨਦਾਨ ਤੋਂ ਹੋਵੇ ਤਾਂ ਕੱਟ ਦੇ। ਨਹੀਂ ਮੈਡਮ, ਇਹ ਤਾਂ ਮਿਲੇ ਧਰਮਵੀਰ ਜੀ ਦਾ। ਹੈਲੋ। ਵਧਾਈਆਂ ਹੋਣ ਇੰਸਪੈਕਟਰ ਸਾਹਿਬਾਨਾ, ਪਹਿਚਾਨ ਤਾਂ ਲਿਆ ਹੋਣਾ ਮੈਨੂੰ। ਹਾਂ ਅੰਕਲ ਜੀ, ਉਹ ਮੇਰਾ ਮਤਲਬ ਐਮਐਲਏ ਜੀ। ਜੇ ਜਨਤਾ ਤੇ ਕੀਮਤੀ ਵੋਟਾਂ ਨਾਲ ਤਾਂ ਚੁਣ ਕੇ ਆਇਓ, ਪਛਾਣਾਂਗੇ ਕਿਵੇਂ ਨਹੀਂ। ਇੱਕ ਕੰਮ ਕਰਦੇ ਹਾਂ, ਅੱਜ ਰਾਤ ਇਕੱਠੇ ਡਿਨਰ ਕਰਦੇ ਹਾਂ। ਇਹਨੂੰ ਇਹਨੂੰ ਪ੍ਰੋਫੈਸ਼ਨਲ ਇਨਵੀਟੇਸ਼ਨ ਨਾ ਸਮਝੀ, ਇਹ ਮੇਰੇ ਵੱਲੋਂ ਪਰਸਨਲ ਇਨਵੀਟੇਸ਼ਨ ਆ। ਤੇ ਅੱਗੇ ਜਾ ਕੇ ਅਸੀਂ ਦੋਨਾਂ ਨੇ ਬਹੁਤ ਸਾਰੇ ਕੰਮ ਇਕੱਠੇ ਕਰਨੇ ਹੈਗੇ ਆ। ਇਸੇ ਬਹਾਨੇ ਜਾਣ ਪਹਿਚਾਣ ਵੀ ਹੋ ਜਾਵੇਗੀ। ਉਹ ਕੀ ਆ ਨਾ ਐਮਐਲਏ ਜੀ, ਅੱਜ ਕੱਲ ਮੈਨੂੰ ਭੁੱਖ ਨਹੀਂ ਲੱਗਦੀ। ਵੈਜੀਟੇਰੀਅਨ ਖਾਧਾ ਨਹੀਂ ਜਾਂਦਾ ਤੇ ਨਾਨ ਵੈਜੀਟੇਰੀਅਨ ਹਜਮ ਨਹੀਂ ਹੁੰਦਾ, ਤਾਂ ਅੱਜ ਕੱਲ ਮੈਂ ਲਿਕੁਇਡ ਡਾਈਟ ਤੇ ਆ। ਇੱਕ ਕੰਮ ਕਰਦੇ ਆ, ਪਹਿਲਾਂ ਖਾਣਾ ਹਜਮ ਹੋਣ ਦਿੰਦੇ ਆ, ਫਿਰ ਕਦੀ ਮਿਲਾਂਗੇ। ਸੀਤਾਰਾਮ ਸਿੱਧਕੀ ਨਾਮ ਹੈ ਇਹਨਾਂ ਦਾ। ਰਾਸ਼ਟਰੀ ਸੰਰਕਸ਼ਕ ਦਲ ਜ਼ਿਲ੍ਹਾ ਗਾਜ਼ੀਆਬਾਦ ਦੇ ਪ੍ਰਧਾਨ ਨੇ। ਤੇ ਦੱਸਣ ਲਈ ਤੂੰ ਮੇਰੇ ਘਰ ਆਇਆ? ਦੇਖ ਬਈ, ਏਦਾਂ ਆ, ਮੈਂ ਇੱਥੇ ਹੱਥ ਮਿਲਾ ਕੇ ਅੱਗੇ ਵਧਣਾ ਆ। ਤੈਨੂੰ ਬੇਸ ਦੀ ਜ਼ਰੂਰਤ ਹੈ ਤੇ ਮੈਨੂੰ ਤੇਰੀ। ਮੇਰੀ ਪਾਰਟੀ ਜੁਆਇਨ ਕਰ ਲੈ, ਅਗਲੇ ਆਉਣ ਵਾਲੇ ਅਸੈਂਬਲੀ ਦੇ ਇਲੈਕਸ਼ਨ 'ਚ ਮੈਂ ਤੈਨੂੰ ਧਰਮਵੀਰ ਠਾਕੁਰ ਦੇ ਖਿਲਾਫ ਆਪਣੀ ਪਾਰਟੀ ਵੱਲੋਂ ਟਿਕਟ ਦੂੰਗਾ। ਕੀ ਕਹਿਣਾ ਹੈ? ਤੈਨੂੰ ਲੱਗਦਾ ਹੈ ਕਿ ਮੈਂ ਤੇਰਾ ਪ੍ਰਪੋਜ਼ਲ ਐਕਸੈਪਟ ਕਰੂੰਗਾ? ਐਕਸੈਪਟ? ਮੇਰੀ ਕਮਜ਼ੋਰੀ ਦਾ ਫਾਇਦਾ ਚੁੱਕਣਾ ਚਾਹੁੰਦਾ ਹੈ ਤੂੰ? ਸੀਤਾਰਾਮ ਸਿੱਧਕੀ ਚਿੱਤ ਦਾ ਪਹਿਲਾ ਨਾਂ ਹੈ। ਅੱਲਾਹ ਤਾਲਾ ਨੇ ਚਾਹਿਆ ਤਾਂ ਹਨੂੰਮਾਨ ਜੀ ਦੀ ਮਰਜ਼ੀ ਨਾਲ ਜੀਸਸ ਕ੍ਰਾਈਸਟ ਜਿੱਤ ਦਵਾਉਣਗੇ। ਬੋਲ, ਵਾਹਿਗੁਰੂ ਮਹਾਰਾਜ ਦੀ ਜੈ। ਤੇ ਚੁੱਕਣਾ ਫਾਇਦਾ। ਆਈ ਐਕਸੈਪਟ ਯੋਰ ਪ੍ਰਪੋਜ਼ਲ। ਤੂੰ ਮੇਰਾ ਇਸਤੇਮਾਲ ਕਰੇ ਜਾਂ ਮੈਂ ਤੇਰਾ ਇਸਤੇਮਾਲ ਕਰਾਂ, ਮੈਂ ਤੇਰੀ ਪਾਰਟੀ ਜੁਆਇਨ ਕਰਾਂ ਜਾਂ ਕੋਈ ਹੋਰ ਦੂਜੀ ਪਾਰਟੀ ਜੁਆਇਨ ਕਰਾਂ, ਮਕਸਦ ਤਾਂ ਸਿਰਫ ਮੇਰਾ ਹੀ ਪੂਰਾ ਹੋਣ ਵਾਲਾ ਹੈ, ਧਰਮਵੀਰ ਠਾਕੁਰ ਦੀ ਬਰਬਾਦੀ। ਓਏ ਅਵਨੀ, ਤੂੰ ਤੂੰ ਤਾਂ ਮੈਨੂੰ ਸਰਪ੍ਰਾਈਜ਼ ਹੀ ਕਰਤਾ। ਓ ਬੈਠ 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 ਬੈਠ। ਅਵਨੀ ਤੂੰ ਰੋ ਕੇ ਹਟੀਆਂ, ਕੀ ਹੋਇਆ? ਇਹ ਚੁੱਲ੍ਹਾ ਵੇਖ ਰਹੀ ਹੈ? ਇਹ ਸਿਰਫ ਸਾਡਾ ਵਜ਼ਨ ਢੋਣ ਲਈ ਜਾਂ ਦਿਲ ਬਹਿਲਾਉਣ ਲਈ ਨਹੀਂ ਹੈ। ਇਹਦਾ ਇੱਕ ਝੋਂਕਾ ਸਾਨੂੰ ਉਚਾਈਆਂ ਤੱਕ ਲੈ ਜਾਂਦਾ ਹੈ ਤੇ ਰੱਸੀ ਟੁੱਟਦੇ ਹੀ ਸਾਨੂੰ ਸਾਡੀ ਔਕਾਤ ਦਿਖਾ ਦਿੰਦਾ ਹੈ। ਦੇਖ ਤੂੰ ਕੀ ਕਹਿ ਰਹੀ ਹੈ, ਮੇਰੇ ਪੱਲੇ ਕੁਛ ਨਹੀਂ ਪੈ ਰਿਹਾ। ਦੱਸੇਂਗੇ ਕੀ ਹੋਇਆ? ਹਾਂ ਹਾਂ, ਫਿਰ ਸ਼ੁਰੂ ਤੋਂ ਸ਼ੁਰੂ ਕਰੀਏ ਜਾਂ ਜਿੱਥੋਂ ਤੂੰ ਕੰਫਰਟੇਬਲ ਆ। ਸ੍ਰਿਸ਼ਟੀ, ਤੂੰ ਤਾਂ ਜਾਣਦੀ ਹੈ ਨਾ ਕਿ ਮੈਂ ਲਾਈਫ ਨੂੰ ਹਮੇਸ਼ਾ ਈਜ਼ੀ ਵੇ 'ਚ ਅਤੇ ਸ਼ਾਰਟਕੱਟ ਵੇ 'ਚ ਹੀ ਸੋਚਿਆ ਹੈ। ਮੈਂ ਹਮੇਸ਼ਾ ਇਹੀ ਸੋਚਿਆ ਕਿ ਮੈਂ ਕਿਸੇ ਅਮੀਰ ਆਦਮੀ ਨਾਲ ਵਿਆਹ ਕਰਕੇ ਸੈੱਟ ਹੋ ਜਾਵਾਂਗੀ। ਇਹ ਮਿਹਨਤ ਮੋਹਨਤ ਇਹ ਸਭ ਮੇਰੇ ਵੱਸ ਦੀ ਗੱਲ ਨਹੀਂ ਹੈ, ਪਰ ਲਾਈਫ ਇਜ਼ ਨੋਟ ਈਜ਼ੀ ਯਾਰ। ਅਸੀਂ ਕਿੰਨਾ ਵੀ ਜੋੜ ਘਟਾ ਕਰ ਲਈਏ ਪਰ ਲਾਈਫ ਅਤੇ ਮੈਥਮੈਟਿਕਸ ਦੇ ਅੱਗੇ ਸਾਡੇ ਸਾਰੇ ਕੈਲਕੂਲੇਸ਼ਨਸ ਫੇਲ ਨੇ। ਪਰ ਜਦ ਮੈਂ ਤੈਨੂੰ ਪਿਛਲੀ ਵਾਰ ਮਿਲੀ ਸੀ ਉਦੋਂ ਤਾਂ ਸਭ ਟਿਪ ਟੋਪ ਚੱਲ ਰਿਹਾ ਸੀ।
ते 2 BHK ਦਾ ਫਲੈਟ ਗਿਫਟ ਵਿੱਚ ਮਿਲਿਆ ਸੀ ਤੈਨੂੰ। ਤੂੰ ਤਾਂ ਲਿਵਿੰਗ ਚ ਰਹਿ ਰਹੀ ਸੀ ਨਾ, ਫਿਰ ਕੀ ਹੋਇਆ? ਓ ਅਚਾਨਕ ਆਈ ਗੋਟ ਪ੍ਰੈਗਨੈਂਟ। ਕੀ? ਫਿਰ? ਬਟ ਆਈ ਵਾਜ਼ ਹੈਪੀ। ਪਰ ਜਦੋਂ ਮੈਂ ਇਹ ਗੱਲ ਮਨਵੀਰ ਨਾਲ ਸ਼ੇਅਰ ਕੀਤੀ ਤਾਂ ਉਸਨੇ ਮੇਰਾ ਅਬੋਰਸ਼ਨ ਕਰਵਾ ਦਿੱਤਾ ਯਾਰ। ਸ੍ਰਿਸ਼ਟੀ, ਹੀ ਯੂਜ਼ਡ ਮੀ। ਅਵਨੀ, ਲੋਕ ਕਿੰਨਾ ਗਿਰ ਸਕਦੇ ਨੇ ਨਾ, ਤੂੰ ਸੋਚ ਹੀ ਨਹੀਂ ਸਕਦੀ। ਗਿਰ ਤਾਂ ਮੈਂ ਆਪਣੀਆਂ ਹੀ ਨਜ਼ਰਾਂ ਵਿੱਚ ਗਈ ਹਾਂ ਸ੍ਰਿਸ਼ਟੀ। ਇਸ ਮਨਵੀਰ ਦੇ ਚੱਕਰ 'ਚ ਮੈਂ ਆਪਣੀ ਫੈਮਿਲੀ ਨੂੰ ਵੀ ਛੱਡਤਾ। ਹੁਣ ਮੈਂ ਕਿਸ ਮੂੰਹ ਨਾਲ ਉਹਨਾਂ ਕੋਲ ਜਾਂਦੀ? ਮੈਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਸੀ, ਤਾਂ ਮੈਂ ਤੇਰੇ ਕੋਲ ਆ ਗਈ। ਆ ਤੂੰ ਸਭ ਤੋਂ ਚੰਗਾ ਕੀਤਾ ਯਾਰ, ਤੇ ਹੁਣ ਇਸ ਮਨਵੀਰ ਨੂੰ ਨਾ ਮੈਂ ਆਪਣੀ ਭਾਸ਼ਾ 'ਚ ਸਮਝਾਉਂਗੀ। ਸਭ ਤੋਂ ਪਹਿਲਾਂ ਤਾਂ ਆਪਾਂ FIR ਕਰਾਂਗੇ। ਨਹੀਂ ਨਹੀਂ ਨਹੀਂ, ਅਸੀਂ ਏਦਾਂ ਦਾ ਕੁਝ ਨਹੀਂ ਕਰਾਂਗੇ ਯਾਰ। ਆਪਣੀਆਂ ਬੇਵਕੂਫੀਆਂ ਦੇ ਕਰਕੇ ਮੈਂ ਬਹੁਤ ਗਲਤੀਆਂ ਕੀਤੀਆਂ ਨੇ। ਹੁਣ ਮੈਨੂੰ ਕੋਈ ਕੰਪਲੀਕੇਸ਼ਨਸ ਨਹੀਂ ਚਾਹੀਦੀਆਂ। ਮੈਂ ਬਸ ਇੱਕ ਸਿੰਪਲ ਜਿਹੀ ਲਾਈਫ ਜੀਣਾ ਚਾਹੁੰਦੀ ਹਾਂ, ਆਪਣੀ ਲਾਈਫ ਦੀ ਨਵੀਂ ਸ਼ੁਰੂਆਤ ਕਰਨਾ ਚਾਹੁੰਦੀ ਹਾਂ। ਤੂੰ ਮੇਰੀ ਹੈਲਪ ਕਰੇਂਗੀ ਨਾ? ਓ ਯਾਰ, ਦੋਸਤ ਲਈ ਤਾਂ ਜਾਨ ਵੀ ਹਾਜ਼ਰ ਆ, ਤੇ ਤੂੰ ਹੈਲਪ ਦੀ ਗੱਲ ਕਰ ਰਹੀ ਹੈ, ਦੱਸ ਕੀ ਚਾਹੀਦਾ? ਅੱਛਾ ਆਂਟੀ, ਮੈਡੀਕਲ ਕਾਲਜ 'ਚ ਪ੍ਰਿੰਸੀਪਲ ਹੈ ਨਾ? ਹਾਂ। ਤਾਂ ਉਹਨਾਂ ਦੇ ਅੰਡਰ ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹੋਣੀਆਂ। ਮੈਂ ਇੰਨੀ ਤਾਂ ਕੁਆਲੀਫਾਈਡ ਹਾਂ ਕਿ ਐਡਮਿਨ 'ਚ ਕੋਈ ਵੀ ਜੋਬ ਕਰ ਸਕਦੀ ਹਾਂ। ਯਾਰ ਮੈਂ ਸੈਲਫ ਡਿਪੈਂਡੈਂਟ ਬਣਨਾ ਚਾਹੁੰਦੀ ਹਾਂ, ਆਪਣੇ ਪੈਰਾਂ 'ਤੇ ਖੜੀ ਹੋਣਾ ਚਾਹੁੰਦੀ ਹਾਂ। ਇਹ ਹੋਈ ਨਾ ਗੱਲ, ਚੱਲ ਖੜੀ ਹੋ ਜਾ। ਓਏ, ਆਪਣੇ ਪੈਰਾਂ 'ਤੇ ਖੜੀ ਹੋ ਜਾ। ਦੇਖ, ਡਿਪਰੈਸ਼ਨ ਦੂਰ ਕਰਨ ਦਾ ਇੱਕੋ ਹੀ ਫੰਡਾ ਕਿ ਸੋਚ ਲਿਆ ਜਾਵੇ ਕਿ ਦੁਨੀਆ ਜਾਵੇ ਢੱਠੇ ਖੂਹ 'ਚ। ਮੈਂ ਮੰਮੀ ਨਾਲ ਆਉਂਦੀ ਗੱਲ ਕਰਦੀ ਹਾਂ, ਤੇ ਤੂੰ ਆਹ ਟੈਂਸ਼ਨ ਵੈਂਸ਼ਨ ਲੈਣੀ ਬੰਦ ਕਰ, ਚੱਲ ਫਰੈਸ਼ ਹੋ ਜਾ। ਥੈਂਕ ਯੂ। ਇਟਸ ਓਕੇ ਯਾਰ। ਰਣਵੀਰ ਮੇਰੇ ਭਾਈ, ਬੰਦੇ ਨੂੰ ਨਾ ਵਜ਼ਨ ਓਨਾ ਕੀ ਚੱਕਣਾ ਚਾਹੀਦਾ ਹੈ ਜਿੰਨੀ ਕੁ ਉਹਦੇ ਮੋਢਿਆਂ 'ਚ ਜਾਨ ਹੋਵੇ। ਨਹੀਂ ਤਾਂ ਸਪੋਰਟ ਤਾਂ ਕੋਈ ਵੀ ਦੇ ਸਕਦਾ ਯਾਰ, ਪਰ ਸਪੋਰਟ ਦੇ ਕੌਣ ਰਿਹਾ ਇਹ ਵੀ ਮੈਟਰ ਕਰਦਾ। ਕਿਉਂ? ਦੇਖ ਗੌਰਵ, ਮੈਂ ਜੋ ਵੀ ਕਰਦਾ ਹੈ ਨਾ ਸਾਰਿਆਂ ਦੇ ਸਾਹਮਣੇ ਕਰਦਾ ਹੈ, ਤੇਰੇ ਵਾਂਗ ਪਿੱਠ ਪਿੱਛੇ ਨਹੀਂ। ਯਾਰ ਇਹੀ ਤਾਂ ਪ੍ਰੋਬਲਮ ਹੈ, ਤੂੰ ਸਮਝਦਾ ਕਿਉਂ ਨਹੀਂ? ਇਹ ਲੋਕ ਤੈਨੂੰ ਮੈਨੀਪੁਲੇਟ ਕਰ ਰਹੇ ਨੇ ਜਿਹਦੇ ਨਾਲ ਤੂੰ ਆਪਦੇ ਬਾਪ ਦੇ ਅਗੇਂਸਟ ਖੜਾ ਹੋ ਸਕੇ। ਸਮਝ ਯਾਰ ਗੱਲ। ਮੈਨੀਪੁਲੇਟ? ਗੌਰਵ, ਇਹ ਤੂੰ ਕਹਿ ਰਿਹਾ? ਰਸਤਾ ਤੂੰ ਬਦਲਿਆ ਸੀ, ਮੈਂ ਨਹੀਂ। ਮੈਂ ਤਾਂ ਅੱਜ ਵੀ ਉੱਥੇ ਖੜਾ ਜਿੱਥੇ ਮੈਂ ਪਹਿਲਾਂ ਖੜਾ ਸੀ। ਵੈਸੇ ਗੱਲ ਦੱਸ, ਇਹ ਐਡਵਾਈਸ ਮੇਰਾ ਦੋਸਤ ਗੌਰਵ ਦੇ ਰਿਹਾ ਜਾਂ ਮੇਰੇ ਬਾਪ ਦਾ ਚਮਚਾ? ਯਾਰ ਇਹੀ ਤਾਂ ਪ੍ਰੋਬਲਮ ਹੈ ਤੇਰੀ, ਹਮੇਸ਼ਾ ਤੋਂ ਹੀ ਨਾ ਪਹਿਲਾਂ ਕੁਛ ਸਮਝਿਆ ਨਾ ਹੁਣ ਕੁਛ ਸਮਝਣਾ ਚਾਹੁੰਦਾ, ਨਾ ਕੁਛ ਸੁਣਦਾ ਨਾ ਕੁਛ ਮੰਨਦਾ। ਪਤਾ ਕਿਉਂ? ਕਿਉਂਕਿ ਤੂੰ ਨਾ ਖੁਦ ਦੇ ਸਾਹਮਣੇ ਕਿਸੇ ਨੂੰ ਕੁਝ ਨਹੀਂ ਸਮਝਦਾ ਮੇਰੇ ਦੋਸਤ, ਰਾਈਟ? ਦੋਸਤੀ ਤਾਂ ਤੈਨੂੰ ਸਮਝ ਨਹੀਂ ਆਉਂਦੀ, ਤੇ ਦੋਸਤੀ ਦੇ ਸਾਈਡ ਇਫੈਕਟਸ ਤੂੰ ਚੰਗੀ ਤਰ੍ਹਾਂ ਸਮਝਦਾ ਹੈ। ਦੇਖ ਰਣਵੀਰ, ਮੇਰੀ ਗੱਲ ਸਮਝ ਤੂੰ, ਮੈਂ ਜੋ ਸਮਝਾਉਣ ਦੀ ਕੋਸ਼ਿਸ਼। ਵਟਐਵਰ। ਮਾਂ, ਸੁੱਤੇ ਨੀ ਤੁਸੀਂ ਹਾਲ ਤੱਕ? ਕੀ ਲੱਭ ਰਹੇ ਹੋ ਇਹਨਾਂ ਪੇਪਰਾਂ ਚ? ਮਾਂ, ਸ੍ਰਿਸ਼ਟੀ ਇਹ ਵੇਖ, ਸਵੇਰੇ ਸਵੇਰੇ ਇਹ ਨਿਊਜ਼ ਪੜ੍ਹੀ ਹੈ ਮੈਂ ਅਖਬਾਰ 'ਚ। ਗਾਜ਼ੀਆਬਾਦ 'ਚ ਡਾਕਟਰ ਖੁਸ਼ੀ ਠਾਕੁਰ ਦਾ ਮਲਟੀ ਸਪੈਸ਼ਲਿਟੀ ਹੋਸਪਿਟਲ, ਇਹਦੇ 'ਚ ਟੈਂਸ਼ਨ ਲੈਣ ਵਾਲੀ ਕੀ ਗੱਲ ਹੈ?
ਇਹ ਤਾਂ ਖੁਸ਼ੀ ਦੀ ਗੱਲ ਹੈ ਨਾ? ਨਾ ਬੇਟਾ, ਇਹ ਤਾਂ ਟੈਨਸ਼ਨ ਦੀ ਗੱਲ ਹੈ। ਇਹ ਕੁੜੀ ਖੁਸ਼ੀ ਠਾਕੁਰ ਸਾਡੇ ਹੀ ਕਾਲਜ ਦੀ ਸਟੂਡੈਂਟ ਹੈ, ਜੋ ਪਾਸ ਨਹੀਂ ਸੀ ਹੋਈ, ਫੇਲ ਹੋਈ ਸੀ। ਪ੍ਰੈਕਟਿਸਿੰਗ ਲਾਇਸੈਂਸ ਤਾਂ ਦੂਰ, ਇਹਦੇ ਕੋਲ ਤਾਂ ਡਿਗਰੀ ਵੀ ਨਹੀਂ ਹੈ। ਤਾਂ ਇਹਦੇ ਨਾਮ ਦੇ ਅੱਗੇ ਡਾਕਟਰ ਕਿਉਂ ਲਿਖਿਆ ਹੈ? ਇਹ ਗੱਲ ਤਾਂ ਸੋਚ ਕੇ ਮੈਂ ਸਵੇਰ ਤੋਂ ਪਰੇਸ਼ਾਨ ਹਾਂ। ਬਿਨਾਂ ਡਿਗਰੀ ਤੇ ਇਹ ਡਾਕਟਰ ਵੀ ਬਣ ਗਈ ਤੇ ਇਹਨੇ ਹਸਪਤਾਲ ਵੀ ਖੋਲ੍ਹ ਲਿਆ। ਇਹ ਲਿਸਟ ਵੇਖ, ਪਿਛਲੇ ਸਾਲ ਦੇ ਸਟੂਡੈਂਟਸ ਦਾ ਡੇਟਾ। ਇਹ ਚੈੱਕ ਕਰਦੇ ਕਰਦੇ ਮੈਂ ਹੈਰਾਨ ਹੋ ਗਈ ਹਾਂ। ਤੈਨੂੰ ਨਹੀਂ ਪਤਾ, ਸਾਡੇ ਕਾਲਜ ਵਿੱਚ ਕਈ ਸਾਲਾਂ ਤੋਂ ਫੇਕ ਮਾਰਕਸ਼ੀਟਸ ਦਾ ਫਰੌਡ ਚੱਲ ਰਿਹਾ ਹੈ। ਹੁਣ ਇੱਦਾਂ ਦੇ ਲੋਕ ਸਮਾਜ 'ਚ ਜਾ ਕੇ ਡਾਕਟਰ ਬਣਨਗੇ, ਜੋ ਡਾਕਟਰ ਦੀ ਪੋਸਟ ਨੂੰ ਡਿਜ਼ਰਵ ਹੀ ਨਹੀਂ ਕਰਦੇ। ਮਤਲਬ ਅੱਜ ਕੱਲ੍ਹ ਦੇ ਟਾਈਮ 'ਚ ਮੈਡੀਕਲ 'ਚ ਐਡਮਿਸ਼ਨ ਲੈਣਾ ਬਹੁਤ ਹੀ ਮੁਸ਼ਕਿਲ ਹੈ। ਇਸ ਤਰੀਕੇ ਨਾਲ ਤਾਂ ਇੱਕ ਇੱਕ ਮਾਰਕਸ਼ੀਟ ਦੀ ਡੀਲ ਤਾਂ ਕਰੋੜਾਂ 'ਚ ਹੁੰਦੀ ਹੋਊਗੀ। ਹਾਂ ਹਾਂ ਬਿਲਕੁਲ। ਇਹ ਦੇਖਣਾ, ਪਿਛਲੇ ਸਾਲ ਦੀ ਲਿਸਟ ਵਿੱਚ 30 ਕੇਸ ਇੱਦਾਂ ਦੇ ਨੇ। ਤਾਂ ਟੈਨਸ਼ਨ ਕੀ ਲੈਣੀ, ਫੜ ਲੈਣੇ ਨਾ ਇਹਨਾਂ ਨੂੰ। ਨਾ ਬੇਟਾ, ਇਹ ਇੰਨਾ ਆਸਾਨ ਨਹੀਂ ਜਿੰਨਾ ਤੂੰ ਸੋਚ ਰਹੀ ਹੈ। ਹੁਣ ਪਤਾ ਨਹੀਂ ਉੱਪਰ ਤੋਂ ਥੱਲੇ ਤੱਕ ਕਿਹੜੇ ਕਿਹੜੇ ਲੋਕ ਇਨਵੋਲਵ ਨੇ ਇਹਦੇ 'ਚ, ਤੇ ਇਹ ਕੁਝ ਡਿਟੇਲਸ ਤੋਂ ਇਲਾਵਾ ਹੋਰ ਕੋਈ ਠੋਸ ਸਬੂਤ ਵੀ ਤਾਂ ਨਹੀਂ ਹੈ ਨਾ ਆਪਣੇ ਕੋਲ। ਪਤਾ ਲੱਗੇ ਕਿ ਮੈਂ ਆਵਾਜ਼ ਚੁੱਕੀ ਤੇ ਮੇਰੇ 'ਤੇ ਹੀ ਦੋਸ਼ ਲਗਾ ਦਿੱਤੇ। ਆਫਟਰ ਆਲ ਕਾਲਜ ਦੀ ਪ੍ਰਿੰਸੀਪਲ ਤਾਂ ਮੈਂ ਹੀ ਹਾਂ ਨਾ। ਇਹ ਲੋਕ ਕੁਝ ਵੀ ਕਰ ਸਕਦੇ ਨੇ। ਸਾਰੀ ਜ਼ਿੰਦਗੀ ਇਮਾਨਦਾਰੀ ਨਾਲ ਕੀਤੀ ਮੈਂ ਜੋਬ, ਹੁਣ ਰਿਟਾਇਰਮੈਂਟ ਦੇ ਨੇੜੇ ਆ ਕੇ ਤੇਰੇ ਪਾਪਾ ਦੇ ਸੁਪਨੇ ਨੂੰ। ਓਹੋ ਮਾਂ, ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਲੈ। ਮਤਲਬ ਆਪਣੀ ਕੁੜੀ ਦੇ ਪੁਲਿਸ ਵਾਲੀ ਹੋਣ ਦਾ ਫਾਇਦਾ ਚੱਕੇਗੀ ਕਿ ਨਹੀਂ ਚੱਕੇਗੀ ਕਦੇ, ਟੈਨਸ਼ਨ ਨਾ ਲੈ। ਬਾਕੀ ਸਭ ਮੇਰੇ ਤੇ ਛੱਡ ਦੇ। ਤੂੰ ਜਾ, ਜਾ ਕੇ ਸੌਂ ਜਾ। ਗੌਰਵ, ਡੋਰ ਖੋਲੋ ਨਾ। ਹਾਂ ਸ਼ੋਰ।
यार मॉम दे कॉलेज विच फेक मार्कशीट दा रैकेट चल रहा, ते फिर मैनू पता चलिया कि छोटी मोटी चीज नहीं है। इस रैकेट दे पिछे जिहदा हाथ है ओ मनवीर ठाकुर है। मनवीर? पर सृष्टि तू इना श्योरिटी ना किवें कह सकदी है? ओए की श्योर, पूरे सबूत पए ने मेरे कोल इस पेन ड्राइव च। इहदे च असीं लोक की कर सकदे हां सृष्टि, तू खुद पुलिस ऑफिसर है ते तेरे कोल पूरे एविडेंस भी ने, जाके अरेस्ट कर उनू। ओए इना सौखा हुंदा तां मैं तुहानू सारा नू इत्थे मेरे कोल क्यों बुलाउंदी? सबूतां नू तां किसे भी तरीके नाल तोड़िया मरोड़िया जा सकदा है, पर कन्फेशन नू नहीं। मैनू किसे भी तरीके नाल मनवीर दा कन्फेशन चाहिदा ताकि ओ इस केस नू किसे भी तरीके नाल मैनिपुलेट ना कर सके। ओ सब तां ठीक है, पर सानू लोकां नू की करना पऊगा? हां, तुसीं सारिआं ने इह करना है कि किसे भी तरीके नाल मनवीर ते ओहदे बाप धर्मवीर नू मेरे कोल लैके आओ। अगे मैं उहनां दा आपे मूंह खुला लूंगी। एक मिंट, जब तेरे कोल मनवीर दे खिलाफ सारे सबूत ने तां फिर अंकल नू इनवॉल्व करन दी की जरूरत है? सिंपल जी गल है अवनी, मनवीर नू सपोर्ट करन वाला मास्टरमाइंड धर्मवीर ठाकुर ही है। इन्ना वड्डा रैकेट बिना पॉलिटिशियन दी सपोर्ट दे पॉसिबल ही नहीं है। ते मनवीर नू साडे कोल लैके आउण विच साडी मदद सिर्फ ते सिर्फ अवनी करूगी। इम्पॉसिबल, मैं ओहदी शक्ल वी नहीं वेखना चाहुंदी। कम ऑन यार अवनी, ਇਹ ਜੋ ਵਕਤ ਹੈ ਨਾ ਇਹ ਆਪਣੇ ਬਾਰੇ ਸੋਚਣ ਦਾ ਨਹੀਂ ਹੈ, ਇਹ ਵਕਤ ਦੇਸ਼ ਦੇ ਬਾਰੇ ਸੋਚਣ ਦਾ ਹੈ, ਕਿਉਂਕਿ ਦੇਸ਼ ਤਾਂ ਭਵਿੱਖ ਤਾਂ ਤੇ ਲੱਗਿਆ ਯਾਰ। ਅਸੀਂ ਲੋਕਾਂ ਨੇ ਕਿੰਨੀ ਵਾਰ ਡਿਸਕਸ ਕੀਤਾ ਨਾ ਕਿ ਅੱਜ ਤੱਕ ਇਸ ਦੇਸ਼ ਨੇ ਸਾਨੂੰ ਕੀ ਦਿੱਤਾ, ਸਾਨੂੰ ਇਹ ਤੋਂ ਕੀ ਮਿਲਿਆ, ਪਰ ਕਦੇ ਅਸੀਂ ਇਹ ਸੋਚਿਆ ਕਿ ਅਸੀਂ ਲੋਕਾਂ ਨੇ ਦੇਸ਼ ਦੇ ਲਈ ਕੀ ਕੀਤਾ ਹੈ? ਗਾਇਸ, ਆਪਾਂ ਨੂੰ ਮੌਕਾ ਮਿਲ ਰਿਹਾ ਹੈ ਤੇ ਹੋਰ ਕਿੰਨੇ ਲੋਕਾਂ ਨੂੰ ਮੌਕਾ ਮਿਲਦਾ ਹੈ। ਵੀ ਆਰ ਦ ਲੱਕੀਐਸਟ ਤੇ ਇਸ ਮੌਕੇ ਦਾ ਫਾਇਦਾ ਚੁੱਕਦੇ ਹਾਂ ਯਾਰ, ਕਰਦੇ ਹਾਂ ਕੁਛ ਦੇਸ਼ ਦੇ ਲਈ, ਰਾਈਟ? ਤੇ ਵੈਸੇ ਵੀ ਅਸੀਂ ਲੋਕਾਂ ਨੇ ਕਾਲਜ ਚ ਸੌਂ ਚੁੱਕੀ ਸੀ ਕਿ ਕਿਸੇ ਨਾ ਕਿਸੇ ਦਿਨ ਕੋਈ ਨਾ ਕੋਈ ਵੱਡਾ ਕੰਮ ਜ਼ਰੂਰ ਕਰਾਂਗੇ ਜਿਹਦੇ ਨਾਲ ਕਿਸੇ ਦੇ ਰੋਲ ਮਾਡਲ ਬਣ ਸਕੀਏ। ਬਿਲਕੁਲ ਸਹੀ ਗੌਰਵ, ਤੇ ਧਰਮਵੀਰ ਨੂੰ ਵੀ ਤੂੰ ਹੀ ਲੈ ਕੇ ਆਇਆ। ਨਹੀਂ, ਧਰਮਵੀਰ ਠਾਕੁਰ ਨੂੰ ਮੈਂ ਹੀ ਲਿਆ ਸਕਦਾ। ਹੁਣ ਤੱਕ ਆਪਣੇ ਵਿਚਕਾਰ ਦੋਸਤੀ ਦੇ ਸਾਈਡ ਇਫੈਕਟ ਸੀ, ਪਰ ਇਸ ਮਿਸ਼ਨ ਨੂੰ ਪੂਰਾ ਕਰਨ ਵਿੱਚ ਹੁਣ ਦੋਸਤੀ ਹੀ ਕੰਮ ਆਏਗੀ। ਆਪਣੇ ਪੋਲੀਟੀਕਲ ਕਰੀਅਰ ਲਈ ਆਪਣੇ ਘਰ ਨੂੰ ਛੱਡਿਆ, ਆਪਣੇ ਪਰਿਵਾਰ ਨੂੰ ਛੱਡਿਆ, ਉਸ ਚੀਜ਼ ਦਾ ਪਛਤਾਵਾ ਅੱਜ ਵੀ ਹੈ। ਪਰ ਮੈਂ ਇੰਨਾ ਗਿਰਿਆ ਹੋਇਆ ਇਨਸਾਨ ਵੀ ਨਹੀਂ ਕਿ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰੂੰਗਾ। ਨਾ ਨਾ ਨਾ, ਵਾਹ ਡੈਡ ਵਾਹ, ਆਪਣੇ ਪੁੱਤ ਨੂੰ ਮਿਲਣ ਦੇ ਲਈ ਇੰਨੇ ਤੜਪ ਰਹੇ ਸੀ ਤੁਸੀਂ? ਮੈਡੀਕਲ ਸਕੈਮ ਦੇ ਪਿੱਛੇ ਤੂੰ? ਹਾਂ ਬਿਲਕੁਲ, ਕਮਾਲ ਹੈ। ਆਈ ਐਮ ਸਰਪ੍ਰਾਈਜ਼ ਦੈਟ ਵਾਈ ਆਰ ਯੂ ਸਰਪ੍ਰਾਈਜ਼ ਡੈਡ? ਤੁਸੀਂ ਕਦ ਤੋਂ ਇੰਨੇ ਐਥੀਕਲ ਹੋ ਗਏ ਡੈਡ? ਕਰੀਅਰ ਦੇ ਲਈ, ਆਪਣੇ ਫਾਇਦੇ ਦੇ ਲਈ ਤੁਸੀਂ ਮੇਰੀ ਮਾਂ ਨੂੰ ਫਸਾਇਆ, ਉਹਨਾਂ ਨਾਲ ਵਿਆਹ ਕੀਤਾ, ਉਹਨਾਂ ਦਾ ਇਸਤੇਮਾਲ ਕੀਤਾ,
ਤੇ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਜੋ ਮੈਂ ਕਰ ਰਿਹਾ ਉਹ ਗਲਤ ਹੈ? ਡੈਡ, ਆਫਟਰ ਆਲ ਮੈਂ ਪੁੱਤ ਦਾ ਤੁਹਾਡਾ ਹੀ ਹਾਂ ਨਾ ਡੈਡੀ ਜੀ, ਇਸ ਤੋਂ ਬਾਅਦ ਤੁਸੀਂ ਮੇਰੇ ਤੋਂ ਕੀ ਉਮੀਦ ਕਰ ਸਕਦੇ ਹੋ? ਹੈ ਡੈਡ, ਡੈਡ ਪਲੀਜ਼ ਮੈਨੂੰ ਬਚਾ ਲਓ, ਡੈਡ ਪਲੀਜ਼। ਇਸ ਮੁਸੀਬਤ ਦੇ ਟਾਈਮ ਇੱਕ ਇੱਕ ਪਿਓ ਹੀ ਆਪਣੇ ਮੁੰਡੇ ਨੂੰ ਬਚਾ ਸਕਦਾ। ਡੈਡ ਪਲੀਜ਼ ਬਚਾ ਲਓ, ਡੈਡ ਪਲੀਜ਼ ਪਲੀਜ਼ ਡੈਡ। ਕਿਆ ਰਣਵੀਰ, ਛੱਡ। ਪੁਲਿਸ ਅਫਸਰ ਸ੍ਰਿਸ਼ਟੀ, ਝਟਕਾ ਲੱਗਿਆ ਲੱਗਿਆ ਝਟਕਾ। ਆਫੀਸਰ, ਰਿਸਰਚ ਦੇ ਵੇਲੇ ਇਹ ਨਹੀਂ ਪਤਾ ਲੱਗਿਆ ਤੈਨੂੰ? ਮੈਂ ਕਹਿ ਰਹੀ ਹਾਂ ਛੱਡ ਮੈਨੂੰ ਰਣਵੀਰ। ਸ੍ਰਿਸ਼ਟੀ ਇਹਦੀਆਂ ਗੱਲਾਂ ਵਿੱਚ ਨਾ ਓ ਯਾਰ, ਇਹ ਤੈਨੂੰ ਪ੍ਰੋਵੋਕ ਕਰ ਰਿਹਾ। ਸ੍ਰਿਸ਼ਟੀ, ਇਹ ਰਣਵੀਰ ਠੀਕ ਕਹਿ ਰਿਹਾ, ਪਹਿਲਾਂ ਇਹ ਨਲਾਇਕ ਦਾ ਕਨਫੈਸ਼ਨ ਲੈ। ਕਨਫੈਸ਼ਨ ਕਨਫੈਸ਼ਨ, ਡੈਡ ਡੈਡ ਕਨਫੈਸ਼ਨ ਮੰਗ ਰਿਹਾ। ਡੈਡ ਕਨਫੈਸ਼ਨ ਕਨਫੈਸ਼ਨ ਤੇ ਚੱਲ ਚੱਲ ਉਧਰ ਜਾ ਕੇ ਕਨਫੈਸ਼ਨ। ਚੁੱਪ, ਬਾਲਾ ਸਿੱਧਾ ਬਣਨ ਦੀ ਤਾਂ ਕੋਸ਼ਿਸ਼ ਹੀ ਨਾ ਕਰੋ। ਅੱਜ ਤੁਸੀਂ ਜੋ ਵੀ ਹੋ ਮੇਰੀ ਮਾਂ ਦੀ ਵਜ੍ਹਾ ਤੋਂ, ਨਹੀਂ ਤਾਂ ਤੁਹਾਡੀ ਕੀ ਔਕਾਤ? ਡੈਡ ਤੇ ਇੱਕ ਗੱਲ ਦੱਸਾਂ, ਤੁਸੀਂ 40 ਸਾਲ 'ਚ ਜਿੰਨਾ ਪੈਸਾ ਨਹੀਂ ਕਮਾਇਆ, ਮੈਂ 4 ਸਾਲ 'ਚ ਉਸ ਤੋਂ ਕਈ ਗੁਣਾ ਜ਼ਿਆਦਾ ਕਮਾ ਲਿਆ। ਅਤੇ ਡੈਡ ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡਾ ਹੋਣਹਾਰ ਮੁੰਡਾ। ਡੈਡ ਮੈਂ ਤੁਹਾਡਾ ਸਾਰਾ ਇੰਤਜ਼ਾਮ ਕਰਤਾ, ਆਪਾਂ ਇੱਥੋਂ ਸਿੱਧਾ ਅਮੈਰੀਕਾ ਜਾਵਾਂਗੇ, ਐਸ਼ ਕਰਾਂਗੇ। ਡੈਡ ਤੁਹਾਡੇ ਬੁਢਾਪੇ ਦਾ ਸਾਰਾ ਇੰਤਜ਼ਾਮ ਕਰ ਦਿੱਤਾ ਮੈਂ। ਕਨਫੈਸ਼ਨ ਨਹੀਂ ਦੇਗਾ? ਨਹੀਂ ਦਵਾਂਗਾ ਡੈਡ, ਇਹ ਮੇਰੀ ਹੀ ਗਲਤੀ ਆ। ਓਏ ਓਏ, ਗਵਾਹੀ ਮੈਂ ਦਊਂਗਾ। ਮਨਵੀਰ, ਸ਼ੁਰੂ ਮੈਂ ਕੀਤਾ ਸੀ, ਖਤਮ ਵੀ ਮੈਂ ਕਰੂੰਗਾ। ਸ੍ਰਿਸ਼ਟੀ, ਡੈਡ ਚਾਲੂ ਕਰ, ਕਨਫੈਸ਼ਨ ਰਿਕਾਰਡ ਕਰ ਇਹਦਾ ਜਲਦੀ। ਸ੍ਰਿਸ਼ਟੀ ਜਲਦੀ ਰਿਕਾਰਡ ਕਰ। ਇਸੇ ਕਰਕੇ ਤਾਂ ਸਾਰਾ ਡਰਾਮਾ ਰਚਿਆ ਸੀ, ਇਹੀ ਮੇਰੀ ਮਾਂ ਦੀ ਬੇਗੁਨਾਹੀ ਦਾ ਸਬੂਤ ਹੈ। ਚੱਲ ਪੁੱਤ, ਹੋ ਜਾ ਸ਼ੁਰੂ। ਦੱਸਦਾ ਦੱਸਦਾ ਮੈਂ ਦੱਸਦਾ ਕਿ ਮੇਰੀ ਭੈਣ ਖੁਸ਼ੀ ਫਾਈਨਲ ਈਅਰ 'ਚ ਫੇਲ ਹੋ ਗਈ, ਤਾਂ ਉਹਨੂੰ ਮੈਂ ਹੀ ਡਿਗਰੀ ਦਵਾਈ, ਮੈਂ ਹੀ ਉਹਨੂੰ ਪਾਸ ਕਰਵਾਇਆ। ਪਰ ਜਦ ਇਸ ਸ੍ਰਿਸ਼ਟੀ ਦੀ ਮਾਂ ਨੇ ਮੇਰੇ ਕੰਮ 'ਚ ਦਖਲ ਅੰਦਾਜ਼ੀ ਕੀਤੀ, ਤਾਂ ਮੈਂ ਉਸੀ ਦੇ ਕੇਸ 'ਚ ਉਹਨੂੰ ਇਹੋ ਜਿਹਾ ਫਸਾਇਆ ਜਿੱਦਾਂ ਇਹਦੇ ਪਿਓ ਨੂੰ ਫਸਾਇਆ ਸੀ, ਅਤੇ ਨਤੀਜਾ ਸਭ ਦੇ ਸਾਹਮਣੇ ਹੈ। ਤੇਰੀ ਤਾਂ ਵਰਦੀ ਵੀ ਚਲੀ ਗਈ ਸ੍ਰਿਸ਼ਟੀ ਚੌਧਰੀ, ਹੁਣ ਤੇਰਾ ਕੌਣ ਯਕੀਨ ਕਰੂਗਾ? ਹਾਂ, ਕੌਣ ਯਕੀਨ ਕਰੂਗਾ? ਕੌਣ ਯਕੀਨ ਕਰੂਗਾ? ਯਕੀਨ ਕੌਣ ਕਰੂਗਾ? ਸ੍ਰਿਸ਼ਟੀ, ਮੋਬਾਈਲ ਕੈਮਰਾ ਆਨ ਕਰ।
ਜਿੰਨੀ ਤੂੰ ਮਨਵੀਰ ਦੇ ਨਾਲ ਮੈਂ ਮਨਵੀਰ ਤੋਂ ਅਲੱਗ ਹੀ ਕਦੋਂ ਹੋਈ ਸੀ ਐਂਡ ਥੈਂਕ ਗੋਡ ਇਹ ਡਰਾਮਾ ਖਤਮ ਹੋਇਆ ਇਹ ਪ੍ਰੈਗਨੈਂਸੀ ਦੀ ਸਟੋਰੀ ਵੀ ਮੈਂ ਹੀ ਲਿਖੀ ਸੀ ਅਚਾਨਕ ਆਈ ਗੋਟ ਪ੍ਰੈਗਨੈਂਟ ਕੀ ਥੈਂਕਸ ਟੂ ਅਵਨੀ ਇਹੋ ਜਿਹਾ ਮਾਸਟਰ ਬਲਾਸਟਰ ਪਰਫਾਰਮੈਂਸ ਦਿੱਤਾ ਕਿ ਤੁਸੀਂ ਸਾਰੇ ਲੋਕ ਸਾਡੀ ਕਹਾਣੀ 'ਚ ਫਸ ਗਏ ਖਾਸ ਕਰ ਸ੍ਰਿਸ਼ਟੀ ਕਿਉਂਕਿ ਸ੍ਰਿਸ਼ਟੀ ਦੀ ਸਿੰਪਤੀ ਲੈਣਾ ਬਹੁਤ ਜ਼ਰੂਰੀ ਸੀ ਕਿਉਂਕਿ ਉਹੀ ਇਹਨੂੰ ਆਪਣੇ ਮਾਂ ਦੇ ਕਾਲਜ ਦੇ ਵਿੱਚ ਐਡਮਿਸ਼ਨ ਦਵਾ ਸਕਦੀ ਸੀ ਅੱਛਾ ਆਂਟੀ ਮੈਡੀਕਲ ਕਾਲਜ 'ਚ ਪ੍ਰਿੰਸੀਪਲ ਹੈ ਨਾ ਤਾਂ ਉਹਨਾਂ ਦੇ ਅੰਡਰ ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹੋਣੀਆਂ ਮੈਂ ਇੰਨੀ ਤਾਂ ਕੁਆਲੀਫਾਈਡ ਹਾਂ ਕਿ ਐਡਮਿਨ 'ਚ ਕੋਈ ਵੀ ਜੌਬ ਕਰ ਸਕਦੀ ਹਾਂ ਤੇ ਉਹੀ ਮੇਰਾ ਪਲਾਨ ਸੀ ਤਾਂ ਕਿ ਅਵਨੀ ਉਸ ਕਾਲਜ 'ਚ ਜਾ ਕੇ ਉਸ ਸਕੈਮ 'ਚ ਮੇਰੀ ਮਦਦ ਕਰ ਸਕੇ ਅਵਨੀ ਜੋ ਕੰਮ ਮੈਂ ਤੈਨੂੰ ਕਿਹਾ ਸੀ ਉਹ ਕੀਤਾ ਹਾਂ ਤੇ ਇਹ ਰਹੀ ਬ੍ਰੇਕਿੰਗ ਨਿਊਜ਼ ਗਾਜ਼ੀਆਬਾਦ ਦੇ NDSC ਕਾਲਜ ਵਿੱਚ ਚੱਲ ਰਿਹਾ ਸੀ ਫੇਕ ਮਾਰਕਸ਼ੀਟ ਦਾ ਘਟਿਆ ਖੇਲ ਇਸ ਸਕੈਂਡਲ ਵਿੱਚ ਸ਼ਾਮਿਲ ਪ੍ਰਿੰਸੀਪਲ ਪੁਸ਼ਪਾ ਚੌਧਰੀ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ ਤੇ ਉਹਨਾਂ ਤੋਂ ਪੁੱਛ ਪੜਤਾਲ ਜਾਰੀ ਹੈ ਫੇਕ ਮਾਰਕਸ਼ੀਟ ਸਕੈਂਡਲ ਦਾ ਸਭ ਤੋਂ ਵੱਡਾ ਖੁਲਾਸਾ IPS ਆਫੀਸਰ ਸ੍ਰਿਸ਼ਟੀ ਚੌਧਰੀ ਨੂੰ ਕੀਤਾ ਗਿਆ ਸਸਪੈਂਡ ਆਪਣੀ ਮਾਂ ਪੁਸ਼ਪਾ ਚੌਧਰੀ ਨੂੰ ਸਪੋਰਟ ਕਰਨ ਦੇ ਜੁਰਮ ਵਿੱਚ ਅਫਸਰਾਂ ਨੇ ਸ੍ਰਿਸ਼ਟੀ ਚੌਧਰੀ ਨੂੰ ਉਸਦੇ ਪਦ ਤੋਂ ਉਤਾਰਨ ਤੋਂ ਬਾਅਦ ਉਸਦੇ ਖਿਲਾਫ ਜਾਂਚ ਦੇ ਆਦੇਸ਼ ਦਿੱਤੇ ਹਨ ਤੇ ਹੁਣੇ ਹੁਣੇ ਸਾਡੇ ਸੰਵਾਦਦਾਤਾ ਦੁਆਰਾ ਆ ਰਹੀ ਹੈ ਬ੍ਰੇਕਿੰਗ ਨਿਊਜ਼ ਮੈਡੀਕਲ ਕਾਲਜ ਸਕੈਮ ਦਾ ਪਰਦਾਫਾਸ਼ ਜਿਸ ਵਿੱਚ ਪ੍ਰਿੰਸੀਪਲ ਪੁਸ਼ਪਾ ਚੌਧਰੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ ਤੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗੋਲੀ ਮਾਰ ਦੂੰਗਾ ਓਏ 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 ਗੌਰਵ ਭੁੱਲੀ ਨਾ ਮੈਂ ਤੈਨੂੰ ਇਲੈਕਸ਼ਨ 'ਚ ਜਿਤਾਇਆ ਸੀ ਤੇ ਵੀ ਨਾ ਭੁੱਲ ਕਿ ਮੇਰੇ ਪਿਓ ਦੀ ਪਾਰਟੀ 'ਚ ਮੈਂ ਤੈਨੂੰ ਐਂਟਰੀ ਦਿੱਤੀ ਹਾਏ ਕੰਗ੍ਰੈਚੁਲੇਸ਼ਨਸ ਮਿਸਟਰ ਪ੍ਰੈਜ਼ੀਡੈਂਟ ਥੈਂਕ ਯੂ ਸੋ ਮਚ ਬਣ ਗਿਆ ਨਾ ਤੂੰ ਪ੍ਰੈਜ਼ੀਡੈਂਟ ਆਖਰਕਾਰ ਥੈਂਕਸ ਯਾਰ ਚੱਲ ਰੱਖਦਾ ਮੈਂ ਓਕੇ ਸੀ ਯੂ ਬਾਈ ਯੈਸ ਹੁਣ ਸਿਰਫ ਮਨਵੀਰ ਠਾਕੁਰ ਦਾ ਰਾਜ ਚੱਲੂਗਾ ਮਨਵੀਰ ਠਾਕੁਰ ਦਾ ਤੈਨੂੰ ਕੀ ਲੱਗਿਆ ਕਿ ਤੂੰ ਮੇਰਾ ਇਸਤੇਮਾਲ ਕਰ ਰਿਹਾ ਹੈ ਪਰ ਸੱਚਾਈ ਇਹ ਹੈ ਕਿ ਮੈਂ ਤੇਰਾ ਇਸਤੇਮਾਲ ਕਰ ਰਿਹਾ ਸੀ ਕਿਉਂਕਿ ਮੈਂ ਚੰਗੇ ਤਰੀਕੇ ਨਾਲ ਜਾਣਦਾ ਸੀ ਕਿ ਤੂੰ ਅਵਨੀ ਨੂੰ ਇਸਤੇਮਾਲ ਕਰ ਰਿਹਾ ਜਿਵੇਂ ਤੂੰ ਮੇਰੀ ਭੈਣ ਨੂੰ ਯੂਜ਼ ਕੀਤਾ ਸੀ ਦੇਖ ਉਹਦਾ ਭਰਾ ਮੈਂ ਛੱਡ ਦਿੱਤਾ ਸੀ ਨਾ ਤਾਂ ਉਹਨੂੰ ਸੁਸਾਈਡ ਕਰ ਲਿਆ ਸੀ ਉਹਨੇ ਤੇਰੇ ਕਰਕੇ ਸਮਝਿਆ ਉਸ ਵਕਤ ਤਾਂ ਮੇਰੇ ਕੋਲ ਕੋਈ ਸਬੂਤ ਨਹੀਂ ਸੀ ਇਸ ਲਈ ਕੁਛ ਕਰ ਨਹੀਂ ਪਾਇਆ ਤਾਂ ਹੀ ਮਜਬੂਰੀ 'ਚ ਤੇਰੇ ਨਾਲ ਹੱਥ ਮਿਲਾਇਆ ਮੈਂ ਤੇ ਤੇਰੇ ਹੀ ਕਹਿਣ ਤੇ ਧਰਮਵੀਰ ਸਰ ਦੀ ਪਾਰਟੀ ਜੁਆਇਨ ਕੀਤੀ ਐਂਡ ਯੂ ਨੋ ਵਟ ਦੋਸਤੋ ਇਹਨੂੰ ਪਤਾ ਵੀ ਨਹੀਂ ਸੀ ਕਿ ਮੈਂ ਇਹਦੀ ਪਿੱਠ ਪਿੱਛੇ IPS ਦੀ ਟ੍ਰੇਨਿੰਗ ਲੈ ਰਿਹਾ ਸੀ ਤੇ ਦੇਖ ਅੱਜ ਤੇਰੇ ਸਾਹਮਣੇ IPS ਆਫੀਸਰ ਗੌਰਵ ਯਾਦਵ ਖੜਾ ਹੈ ਯੋਰ ਗੇਮ ਇਜ਼ ਓਵਰ ਮਨਵੀਰ ਠਾਕੁਰ ਐਂਡ ਆਈ ਐਮ ਸ਼ੋਰ ਸਾਡੇ ਦੋਸਤਾਂ ਕੋਲ ਨਾ ਕਾਫੀ ਸਬੂਤ ਨੇ ਜਿਹਦੇ ਨਾਲ ਤੂੰ ਸਲਾਖਾਂ ਦੇ ਪਿੱਛੇ ਜਾ ਸਕੇ ਤੇ ਫਾਂਸੀ ਦਾ ਫੰਦਾ ਤੇਰੇ ਗਲ 'ਚ ਹੋਵੇ Am I right, dosto? Am I right? Dad. Main phas gaya, Dad. Dad, please bacha lo. Meri maa kehndi si. Kehndi si meri maa. Dekhi. Ek din phasega tu. Phasega tu. Shukar hai bhagwan da. Maa hai sab dekhan de liye zinda nahi hai. ਮਾਂ ਇਹ ਲੋਕੀ ਮੈਨੂੰ ਘਟੀਆ ਸਮਝਦੇ ਆ ਪਰ ਜਿੰਨੇ ਕਮੀਨੇ ਮੈਨੂੰ ਸਮਝਦੇ ਆ ਨਾ ਮਾਂ ਉਸ ਤੋਂ ਕਿਤੇ ਕਮੀਨਾ ਹਾਂ ਮੈਂ ਮਾਰਾ
मारा ये दिमाग च गोली। क्यों डैड? ए मुंह की देख रहे हो मेरा? दूर दूर हो जाओ, खोपड़ी खोल दूंगा इन्हां दी। दूर हो जाओ। ओ टके टके दे लोको, बंदूक नीचे, बंदूक थले नहीं दे इन्हां दी। थले रखो गन, डाउन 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 थले। ओए तू थले रख बंदूक, थले रख नहीं तो इन्हां दी खोपड़ी खोल दांगा। थले रख। ए सृष्टि अपने नु छड़, अपने नु छड़। याद है अपना वो बचपन जदों दो उंगलियां जोड़न दे नाल कट्टी तो अभी हो जांदी सी, ते अज ओही दो उंगलियां गोली दा निशाना बन के एक दूजे दे सामने खड़ियां ने। तुसी लोग तां दोस्ती नूं पिछे छड्ड के अपने ड्रीम्स दे पिछे सी, उदों तां किसे नूं कोई प्रॉब्लम नहीं होई, पर जदों मैं अपने ड्रीम्स लई सब कुछ कीता, सो व्हाट्स द बिग डील? व्हाट्स द बिग डील? छड़ तेरी समझ च नहीं आउण वाला। ओके आया मजा? आया आया मजा आया तुम दोनों? पीछे पीछे पीछे। बहुत एहसान किते ने तुसी आज तक मेरे उत्ते डैड। हुण मेरी बारी है, हुण तुसी लवो अपने एहसाना दा बदला। ए रणवीर ओए पीछे रहो, पीछे रहो। पुत्र तू ओनू छड्डी ना। मैं कहनी ओनू नहीं मार सकदा, गोली मार, गोली ओनू मार, गोली ओनू गौरव ਲੈ ਗੋਲੀ ਮਾਰ ਉਹਨੂੰ। ਓਏ ਉਹਦੇ ਕੋਲੇ ਵੀ ਨਹੀਂ ਯਾਰ ਸ੍ਰਿਸ਼ਟੀ, ਨਹੀਂ ਮਾਰਦਾ ਗੋਲੀ ਉਹਦੇ, ਉਹ ਉਹਨੂੰ ਪਿਆਰ ਕਰਦਾ। ਉਹ ਇਹਨਾਂ ਨੂੰ ਜਲਦੀ ਹਸਪੀਟਲ ਲੈ ਕੇ ਜਾ ਡੈਡ। ਮਨਵੀਰ जब दोस्ती प्यारी सी तो निभाई नहीं गई मेरे तो, जब दोस्ती समझ चाहिए तो सब कुछ खत्म हो गया। तेनू पता तेरी औकात भी नहीं है कि तू साडे नाल नजर मिला सके, ते गल करदा है तू सानू बर्बाद करन दी। सानू लगदा सी कि साडी दोस्ती च साइड इफेक्ट्स आ गए ने, but you know what, side effect tu hai saadi dosti da vi te scam da vi, samjha? Kagaz de notan nal ki ki khareedega tu? Lokan di imandari ja fir sacchi dosti? Oye bevkufo, band karo apni bakwas, nahi ta goli mar dega tanu, hato piche, suniya ni? Srishti ji, aaj aap nu sare nu kuch ho gaya ਤਾਂ ਇਸ ਸਕੈਮ ਦੇ ਬਾਰੇ 'ਚ ਕਦੇ ਵੀ ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ। ਕਿਉਂ ਗੌਰਵ,
की करेगा तू? की करेगा तू? हैं? की करेगा तू सलोक? सही कह रहे हैं रणवीर। इस तो पहला ही पचे। इधर कन्फेशन है ना स्फोंच? एक काम कर दें। इधर कन्फेशन सोशल मीडिया दिखा देने हैं। गौरव! कन्फेशन पाएगा सोशल मीडिया पे? आए! दिमाग से की चल रहे हैं। सोचियो भी ना, तुझे पागल हो गए हो कि? मेरी बहन खुशी फाइनल ईयर च फेल होगी, मैं डिग्री दवाई, मैं ही उन्हें पास करवाया, पर चल सृष्टि की मां ने मेरे कम च दखलअंदाजी की, मैं उसी के केस चू यह फसाया जिदा ये प्यो ने फसाया सी। ते नतीजा नतीजा सब सामने है, तेरा कौन यकीन करूंगा? तेरा रहेंगे तेरे संग, चाहे फिर इस बात पे हो जाए अपनी जंग। यार हमारा है तू, यारों का सहारा है तू, ऐसे हार के न हम जाएंगे, तुझे रब से भी छीन के लाएंगे। चल हो गई कुछ गलतियाँ, पर ऐसे कोई जाता है क्या जैसे तू रूठ के चल दिया। बाकी है कितनी लड़ाइयाँ अभी तो अपने बीच में, माफ कर देना इस दफा, देना अगली बार दो खींच के। तेरी दोस्ती की खातिर तो हम तेरे हाथों मार भी खाएंगे। यारी के उसूल सारे तोड़ के जाएगा कैसे तू सारे छोड़ के। तोड़ के
बेतुकी तेरी बातों पे हम बजा लेंगे तालियां, उससे में देगा कभी तो सुन लेंगे सौ गालियां। तेरी बचकानी हरकतें भी मुस्कुरा के सह जाएंगे, पर करेगा बात जाने की तो हक से तुझ पे चिल्लाएंगे। प्यार से तू माना नहीं तो जिद पे फिर हम भी आएंगे, यारी